बिल्कुल जी, ब्यूटीफुल इनसाइड आउटसाइड होना चाहिए, देन हैंडसम डिलीवरी यही कैटेगरी है। एंड यस, दिस इज रेनबो स्वीट होम, तो मैं हाँ थोड़ी आज रेनबो 102.7 एफएम रेनबो, तो बिल्कुल लाइव। एंड जिवें कि अज कहड़ा दिन पता है? नहीं पता ना, मैंने पता सी तुसी इहो जिहे हो ना, तुसी बर्थडेज भुल जांदे, तुसी एनिवर्सरीज भुल जांदे हो, अज दा दिन किवें भुल जाओ? अज दा दिन ते तुहाडा सारिआं दा दिन है, दिन है वर्ल्ड हेल्थ डे। एंड यस ऑफ कोर्स वर्ल्ड हेल्थ डे वाले दिन ही असी तुहाडे नाल तुहाडी सेहत दीआं गल्लां करनीआं। एंड रेनबो स्वीट होम पता काहदे नाल बनदा है? तुहाडे नाल। एंड तुहाडा अपना स्वीट होम काहदे नाल बनदा है? तुहाडे घर दे विच जिहड़े दो चक्की दे पहिए आपां कह दिंदे आ, मतलब कि दो गड्डी दे पहिए है ना, चक्की दे दो पुड़ हुंदे आ, सो उस तरीके दे नाल ही हसबैंड एंड वाइफ पार्टनर जिहड़े ने ओह एक दूजे दा ज्यादा ख्याल नहीं रखणगे, सो दोनों नूं ही एक दूजे दा ख्याल रखना पएगा ऑफकोर्स। तो उहदे नाल ही अपनी हैल्थ दी गल रहेगी। एंड इस दे नाल ही फ्रॉम हेड टू टो असीं गल करांगे तुहाडी हैल्थ दी, किवें तुसीं अपना ख्याल रखना है, अपने पार्टनर दा ख्याल रखना है, अपने घर दे विच बाकी जिहड़े जी ने उहनां दा ख्याल रखना है, क्योंकि घर दे विच बच्चे भी हुंदे आ ऑफकोर्स, घर दे विच समटाइम्स प्रैगनेंट लेडी हुंदी है, घर दे विच बच्चे बजुर्ग सब हुंदे ने, सो सब दा ख्याल रखना साडी जिम्मेवारी है। इहदे लई अज असीं डॉक्टर कपल ही इनवाइट किया अपने शो दे, बिकॉज ये रेनबो स्वीट होम है, जे स्वीट होम दो जाने दे नाल मिलके बनता है तो क्यों ना असी कपल नू इनवाइट करिए। सो वेलकम डॉक्टर सोनिया गुप्ता एंड डॉक्टर चेतन मित्तल। हेलो जी। हेलो, गुड आफ्टरनून। हेलो जी, गुड आफ्टरनून। नमस्कार जी, नमस्कार जी, सोनिया जी, चेतन जी, आपका बहुत बहुत स्वागत है। दिस इज 102.7 एफएम रेनबो, आप पंजाबी चा जी। हाँ जी, हाँ जी, थैंक यू सो मच इनवाइट करने वास्ते। जी जी, सो जी असी अज जिहड़े मुद्दे ते खड़े होए आ, अज आपां जिहदे ते गल्लबात कर रहे हैं, वह है जी साडी सेहत दा मुद्दा। ऑफकोर्स साडी सेहत बहुत ही ज़्यादा जरूरी है, जिहनूं असी हमेशा निगलैक्ट करदे हां, स्पैशली लेडीज़। सो इहदा जवाब दोनों विचों मैनूं कोई भी दिओ कि लेडीज़ जिहड़ियां ने उहनां दे उपर दिन तों लैके रात तक, सवेर तों लैके शाम तक घरदिआं दी पूरी सेहत दी जिम्मेवारी हुंदी है। घर दे विच कोई बच्चा बीमार हो जाए, कोई वड्डा बीमार हो जाए, उहनां दा पार्टनर बीमार हो जाए, उहनां नूं हत्थां पैरां दी पै जांदी है, उहनां ने दूजां दे लई सेब कट के दे देना, दूजां नूं फ्रूट दे देना, लेकिन अपना ख्याल रखना ही नहीं। सो किवें लेडी जिहड़ी कि एक घर दी नींह हुंदी है, जिहनूं आपां कहिंदे वी उहदे बिना घर ही नहीं चलदा, सो उह सब तों पहिलां अपनी केयर किवें करे, प्लीज़ दस्सिओ। रीमा जी, जेड़ा तुसी क्वेश्चन कहा हैगा ना, ये बिल्कुल बहुत वधिया क्वेश्चन हैगा। लेडीज अपना ख्याल नहीं रखदियां, एंड हर टाइम उन्हां दा अपनी फैमिली दा, अपने बच्चियां दा, अपने इन-लॉज दा ख्याल रखन च निकल जांदा हैगा। बट मोस्ट इम्पोर्टेंट मैनूं लगदा हैगा कि जे लेडी अपना ख्याल रखे, अपनी सेहत ठीक रखे, अपने अपना भी फ्रूट खावे, ते दूध दही टाइम नाल लवे, मील सारे प्रॉपरली लैन, शी विल बी एबल टू परफॉर्म बेटर। ओ अपना फैमिली दा ख्याल ज्यादा वधिया तरह, ज्यादा चंगी तरह रख सकदे ने, जे ओ अपना ख्याल, अपनी सेहत दा ख्याल सब तो पहला रखन। बिल्कुल जी, अपनी सेहत का ख्याल जिहड़ा बिल्कुल रखना चाहिए। एक डॉक्टर साहब, मैं तुहानू ये भी पूछना चाहूंगी कि इस वारी आपां बहुत अजीबो गरीब क्लाइमेट दे विच चेंज देखिया, 121 सालां दा गर्मी दा रिकॉर्ड टुट गया, मार्च दे विच भी इन्नी भयंकर गर्मी और इन्ना हाई टैंपरेचर कदे किसी ने अज्यूम नहीं किया सीगा। सो इस वेले किहो जिहे मरीज आ रहे ने तुहाडे कोल, किहो जिहे बीमारियां ने इन्हां दिनां दे दरमियान, और किवें उह अपने आप नूं सैट कर सकदे, दूर कर सकदे इन्हां बीमारियां तों? देखो जी, दो तीन तरह दे पेशेंट ज्यादा ने जिहड़े तां पहलां तों ही शुगर दे मरीज़ ने या बीपी दे मरीज़ ने, उहनां दी वैल्यूज़ चेंज हुंदियां ने जदों मौसम बदलदा है, ते बीपी गर्मियां 'च थोड़ा जिहा घटदा है, ते इस करके अपना बीपी चैक करा के दवाई घटाउण दी लोड़ पै सकदी है। शुगर वाले मरीज़ां दा भी शुगर घटन ते हुंदी है, क्योंकि ईटिंग हैबिट चेंज हुंदियां दिवाली न्यू ईयर ते बाद सडनली। इस वेले जिहड़ा सब तों इंपोर्टेंट कॉम्पोनेंट है उह है आस पास कटाई हो रही है कणक दी, ते उहदे करके एलर्जी बहुत वधी हुई है, ਤੇ ਜਿਹਨਾਂ ਨੂੰ ਐਲਰਜੀ ਦੀ ਦਿੱਕਤ ਹੈ ਉਹਨਾਂ ਦੀ ਖਾਂਸੀ ਬਹੁਤ ਜ਼ਿਆਦਾ ਹੋ ਰਹੀ ਹੈ। ਫਿਰ ਮੈਂ ਤਾਂ ਪ੍ਰਤੱਖ ਪਰਮਾਣਾ। ਹਾਂਜੀ ਜੀ ਜੀ ਜੀ, ਐਡੀਸ਼ਨਲ ਬੁਖਾਰ ਹੋ ਰਹੇ ਨੇ, ਕਿਉਂਕਿ ਥੋੜਾ ਜਿਹਾ ਅੱਜ ਕੱਲ ਬਾਹਰ ਖਾਣ ਦੀ ਆਦਤ ਵਧੀ ਹੋਈ ਹੈ, ਤੇ ਕਈ ਵਾਰੀ ਇਨਫੈਕਸ਼ਨ ਹੋ ਜਾਂਦੀ ਹੈ ਪੇਟ ਦੇ ਅੰਦਰ, ਤੇ ਤੇਜ਼ ਬੁਖਾਰ ਤੇ ਲੂਜ਼ ਮੋਸ਼ਨ ਤੇ ਵੋਮਿਟਿੰਗ ਹੋ ਰਹੀਆਂ ਨੇ। ਇਦਾਂ ਦੇ 3-4 ਤਰ੍ਹਾਂ ਦੇ ਜਿਹੜੇ ਪੇਸ਼ੈਂਟ ਨੇ ਇਹ ਬਹੁਤ ਜ਼ਿਆਦਾ ਕਾਮਨ ਨੇ, ਤੇ ਜਿਹੜੇ ਸ਼ੂਗਰ ਤੇ ਡਾਇਬਟੀਜ਼ ਤੇ ਬੀਪੀ ਦੇ ਨਾਲ ਪੀੜਿਤ ਨੇ ਉਹਨਾਂ ਦੇ ਵਾਸਤੇ ਆਪਣੀ ਕਿਡਨੀ ਦਾ ਧਿਆਨ ਦੇਣ ਦੀ ਜ਼ਰੂਰਤ ਹੈ। ਫਾਈਨਲੀ ਜਿਹੜਾ ਹੁਣ ਇਸ ਵੇਲੇ ਦਿੱਕਤ ਆਏਗੀ ਉਹ ਆਏਗੀ ਪਸੀਨਾ ਜ਼ਿਆਦਾ ਆਉਣ ਕਰਕੇ, ਪਾਣੀ ਇੰਟੇਕ ਜੇ ਘੱਟ ਹੋਵੇ ਤੇ ਪੱਥਰੀ ਬਣਨ ਦੇ ਚਾਂਸਿਸ ਵੱਧ ਜਾਂਦੇ ਨੇ, ਤੇ ਇਸ ਵੇਲੇ ਕਾਫੀ ਪੇਸ਼ੈਂਟ ਦੇ ਪੇਟ ਦਰਦ ਹੋ ਰਿਹਾ, ਜਿਹੜਾ ਡਾਇਗਨੋਸ ਫਾਈਨਲੀ ਪੱਥਰੀ ਨਾਲ ਹੁੰਦਾ ਪਿਆ, ਤੇ ਇਸ ਕਰਕੇ ਆਹ ਕੁਛ ਬਿਮਾਰੀਆਂ ਨੇ ਜਿਹੜੀਆਂ ਕਿ ਜਨਰਲ ਫਿਜ਼ੀਸ਼ੀਅਨ ਕੋਲ ਜ਼ਿਆਦਾ ਆ ਰਹੀਆਂ ਨੇ।
जी जी ਇਹਦੇ ਨਾਲ ਨਾਲ ਤੁਸੀਂ ਇਹ ਗੱਲ ਕੀਤੀ ਹੈ ਕਿ ਗਰਮੀ ਬਹੁਤ ਜ਼ਿਆਦਾ ਹੈ, ਪਾਣੀ ਦੀ ਇਨਟੇਕ ਬਹੁਤ ਘੱਟ ਲੈਂਦੇ, ਬਹੁਤ ਸਾਰੇ ਲੋਕ ਉਹ ਆਪਣੇ ਕੋਲ ਪਾਣੀ ਨਹੀਂ ਰੱਖਦੇ, ਸੋ ਡੀਹਾਈਡਰੇਸ਼ਨ ਦੀ ਪ੍ਰੋਬਲਮ ਵੀ ਹੋ ਜਾਂਦੀ ਹੈ, ਛੋਟੇ ਬੱਚਿਆਂ ਨੂੰ ਵੀ ਇਹ ਪ੍ਰੋਬਲਮ ਆ ਰਹੀ ਹੈ ਕਿਉਂਕਿ ਨੋਰਮਲੀ ਕੀ ਹੈ ਕਿ ਘਰਾਂ ਦੇ ਵਿੱਚ ਉਹਨਾਂ ਨੂੰ ਏਸੀ ਮਿਲਦਾ ਹੈ ਨਾ, ਸੋ ਛੋਟੇ ਬੱਚਿਆਂ ਨੂੰ ਸਪੈਸ਼ਲੀ ਕੀ ਕੀ ਪ੍ਰੋਬਲਮਸ ਆ ਰਹੀਆਂ ਨੇ ਐਂਡ ਉਹ ਬਜ਼ੁਰਗਾਂ ਨੂੰ ਕਿਹੋ ਜਿਹੀਆਂ ਪ੍ਰੋਬਲਮਸ ਆ ਰਹੀਆਂ ਨੇ ਇਨ ਦਿਸ ਟਾਈਮ ਪੀਰੀਅਡ? ਦੇਖੋ ਜਿਹੜੇ ਬੱਚੇ ਨੇ ਨਾ ਹੁਣ ਸਡਨਲੀ ਸਕੂਲ ਜਾਣਾ ਸ਼ੁਰੂ ਹੋਏ ਨੇ, ਠੀਕ ਹੈ, ਤੇ ਮੌਸਮ ਇੰਨੀ ਛੇਤੀ ਬਦਲਿਆ ਬਈ ਸਕੂਲ 'ਚ ਉਹ ਸ਼ਾਇਦ ਆਪਣਾ ਉਨਾ ਵਾਟਰ ਇਨਪੁੱਟ ਮੇਨਟੇਨ ਨਹੀਂ ਕਰ ਪਾ ਰਹੇ, ਤੇ ਉਹਦੇ ਨਾਲ ਕੀ ਹੋ ਰਿਹਾ ਵੀ ਬੱਚੇ ਥੋੜੇ ਜਿਹੇ ਲਿਥਾਰਜਿਕ ਹੋ ਗਏ ਨੇ ਤੇ ਉਹਨਾਂ ਦੇ ਸਰੀਰ 'ਚ ਇਟਸ ਮੇਨਲੀ ਡੀਹਾਈਡਰੇਸ਼ਨ ਹੈ ਨਾ, ਪਾਣੀ ਦੀ ਘਾਟ ਹੈਗੀ ਹੈ ਤੇ ਥੋੜਾ ਜਿਹਾ ਸ਼ਾਇਦ ਥਕਾਵਟ ਵਧਣੀ ਸ਼ੁਰੂ ਹੋ ਗਈ ਕਿਉਂਕਿ ਕਾਫੀ ਮਹੀਨਿਆਂ ਬਾਅਦ ਸਕੂਲ ਖੁੱਲੇ ਨੇ ਜਿਹੜੇ ਕਿ ਰੈਗੂਲਰ ਨੇ ਤੇ ਬੱਚਿਆਂ ਦਾ ਗਰਮੀ ਕਰਕੇ ਥੋੜਾ ਜਿਹਾ ਬੁਰਾ ਹਾਲ ਹੈ ਤੇ ਡੀਹਾਈਡਰੇਸ਼ਨ ਹੈ, ਇੱਕ ਦਿੱਕਤ ਆ ਰਹੀ ਹੈ ਵੀ ਰਾਤ ਦੀ ਨੀਂਦ ਵੀ ਪੂਰੀ ਨਹੀਂ ਹੋ ਰਹੀ ਤੇ ਇਸ ਤਰ੍ਹਾਂ ਕਰਕੇ ਬੱਚੇ ਲਿਥਾਰਜਿਕ ਰਹਿ ਰਹੇ ਨੇ, ਓਵਰਆਲ ਮਤਲਬ ਜ਼ਿਆਦਾ ਬਿਮਾਰ ਨਹੀਂ ਹੋ ਰਹੇ ਬਟ ਸਰੀਰ ਜਾਨ ਹੈ ਨਹੀਂ ਹੈਗੀ ਤੇ ਉਹ ਫਿਰ ਥੋੜੇ ਜਿਹੇ ਬੁਖਾਰ, ਥੋੜੀ ਜਿਹੀ ਉਲਟੀ, ਥੋੜਾ ਜਿਹਾ ਸਿਰ ਦਰਦ, ਇਹ ਸਭ ਪ੍ਰੋਬਲਮ ਨਾਲ ਆ ਰਹੇ ਨੇ ਜਿਹੜੀ ਆ ਕਿ ਜੈਨੂਨਲੀ ਗੁੱਡ ਫੂਡ ਇਨਟੇਕ ਤੇ ਅੱਛੀ ਸਲੀਪ ਦੇ ਨਾਲ ਓਵਰਕਮ ਕੀਤੀਆਂ ਜਾ ਸਕਦੀਆਂ, ਬਟ ਐਂਕਸ਼ੀਅਸ ਮਦਰ ਥੋੜੀ ਜਿਹੀ ਐਂਕਸ਼ੀਅਸ ਨੇ ਤੇ ਬੱਚੇ ਵੀ ਐਂਕਸ਼ੀਅਸ ਨੇ। ਜੀ ਬਿਲਕੁਲ ਜੀ, ਔਰ ਤੁਸੀਂ ਕਿਹਾ ਕਿ ਓਬਵੀਅਸਲੀ ਬੱਚਿਆਂ ਦੀ ਸਿਹਤ ਤੋਂ ਬਾਅਦ ਜਾਂ ਹਸਬੈਂਡ ਦੀ ਸਿਹਤ ਤੋਂ ਬਾਅਦ ਜਿਹੜੀਆਂ ਲੇਡੀਜ਼ ਨੇ ਘਰਾਂ ਦੀਆਂ ਉਹਨਾਂ ਦੀ ਸਿਹਤ ਵੀ ਆਪੇ ਡਾਵਾਂ ਡੋਲ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹ ਖੁਦ ਬੜੀਆਂ ਪਰੇਸ਼ਾਨ ਹੋ ਜਾਂਦੀਆਂ ਨੇ। ਜੇ ਮੈਂ ਸਾਈਕੋਲੋਜੀ ਦੀ ਗੱਲ ਕਰਾਂ, ਸਾਈਕੋਲੋਜੀਕਲੀ ਵੀ ਆਪਣੀ ਹੈਲਥ ਦੇ ਨਾਲ ਸਾਈਕੋ ਵੀ ਜੁੜੀ ਹੋਈ ਹੈ ਨਾ, ਦਿਮਾਗ ਵੀ ਉਨਾ ਹੀ ਜੁੜਿਆ ਹੋਇਆ ਹੈ। ਮੋਸਟ ਆਫ ਦਾ ਟਾਈਮ ਲੇਡੀਜ਼ ਨੂੰ ਵੀ ਜ਼ਰੂਰਤ ਹੈ ਕਿ ਉਹ ਕਿਸ ਤਰੀਕੇ ਦੇ ਨਾਲ, ਕਿਉਂਕਿ ਇੱਕ ਮਾਂ ਹੁੰਦੀ ਹੈ ਜਿਹੜੀ ਜਾਂ ਇੱਕ ਬੀਵੀ ਹੁੰਦੀ ਹੈ, ਉਹ ਘਰ ਵੜਦਿਆਂ ਹੀ ਉਹ ਐਕਸਪ੍ਰੈਸ਼ਨਸ ਤੋਂ ਸਮਝ ਆਉਂਦੀਆਂ ਨੇ ਵੀ ਅੱਜ ਕੋਈ ਗੜਬੜ ਹੈ, ਹੈ ਨਾ, ਬੱਚੇ ਦਾ ਵੀ ਐਂਡ ਹਸਬੈਂਡ ਦਾ ਵੀ ਅੱਜ ਕੋਈ ਮੂਡ ਜਿਹਾ ਠੀਕ ਨਹੀਂ ਹੈ ਜਾਂ ਜੋ ਸਿਹਤ ਦੇ ਵਿੱਚ ਕੁਝ ਗੜਬੜੀ ਹੈ, ਆਵਾਜ਼ ਤੋਂ ਹੀ ਸਮਟਾਈਮਸ ਕਾਲ ਤੋਂ ਹੀ ਪਤਾ ਲੱਗ ਜਾਂਦਾ ਉਹਨਾਂ ਨੂੰ, ਦੈਨ ਉਹ ਕੇਅਰ ਸ਼ੁਰੂ ਹੋ ਜਾਂਦੀ ਹੈ, ਦਵਾਈ ਲੈ ਲਓ ਪ੍ਰੋਪਰ, ਪਾਣੀ ਪੀ ਲਓ, ਖਾਣਾ ਖਾ ਲਓ, ਬਲਾ ਬਲਾ ਬਲਾ, ਉਹ ਸਾਰੀਆਂ ਚੀਜ਼ਾਂ ਸ਼ੁਰੂ ਹੋ ਜਾਂਦੀਆਂ ਨੇ। ਸੋ ਸਾਈਕੋਲੋਜੀ ਦੀ ਜੇ ਮੈਂ ਗੱਲ ਕਰਾਂ ਤਾਂ ਸਾਈਕੋਲੋਜੀਕਲੀ ਇਹ ਫੈਕਟਰ ਜਿਹੜੇ ਨੇ ਮੈਨ ਜਿਹੜੇ ਨੇ ਸਪੈਸ਼ਲੀ ਆਦਮੀ ਜਿਹੜੇ ਨੇ, ਇਹ ਸਵਾਲ ਤੁਹਾਨੂੰ ਹੀ ਹੈ ਡਾਕਟਰ ਚੇਤਨ ਜੀ, ਕਿ ਆਦਮੀ ਲੋਕ ਕਿਵੇਂ ਆਪਣੀ ਔਰਤ ਦਾ, ਘਰ ਦੀ ਉਸ ਔਰਤ ਦਾ ਵੀ ਖਿਆਲ ਰੱਖਣ ਜਿਹੜੀ ਤੁਹਾਡੇ ਹਾਵ ਭਾਵ ਤੋਂ ਜੱਜ ਕਰ ਲੈਂਦੀ ਕਿ ਅੱਜ ਤੁਸੀਂ ਠੀਕ ਨਹੀਂ ਹੋ ਜਾਂ ਅੱਜ ਤੁਹਾਡਾ ਮੂਡ ਠੀਕ ਨਹੀਂ ਹੈ? ਦੇਖੋ ਜਿਹੜਾ ਮੈਨੂੰ ਲੱਗਦਾ ਹੈ ਅੱਜ ਕੱਲ੍ਹ ਥੋੜਾ ਜਿਹਾ ਇਕਨੋਮਿਕ ਸਲੋ ਡਾਊਨ ਹੈ ਤੇ ਮੋਸਟਲੀ ਜਿਹੜੇ ਮਿਡਲ ਕਲਾਸ ਪੁਰਸ਼ ਨੇ ਉਹ ਜਦੋਂ ਵਾਪਿਸ ਆ ਰਹੇ ਨੇ ਘਰੇ ਉਹ ਪਰੇਸ਼ਾਨ ਆ ਰਹੇ ਨੇ, ਠੀਕ ਹੈ, ਆਪਾਂ ਉਸ ਤੇ ਲੰਬਾ ਡਿਸਕਸ਼ਨ ਕਰ ਸਕਦੇ ਹਾਂ ਕਿ ਉਹ ਪਰੇਸ਼ਾਨ ਨੇ, ਬਟ ਪੁਰਾਣੇ ਵਾਲੀ ਖੁਸ਼ੀ ਜਿਹੜੀ ਹੈਗੀ ਹੈ ਹੌਲੀ ਹੌਲੀ ਖਤਮ ਹੁੰਦੀ ਜਾਂਦੀ ਹੈ ਤੇ ਜਦੋਂ ਘਰੇ ਆਉਂਦੇ ਨੇ ਤੇ ਉਹਨਾਂ ਦਾ ਜਿਹੜਾ ਹੈਂਗ ਓਵਰ ਹੈ ਆਫ ਦੀ ਡੇਲੀ ਰੂਟੀਨ ਦਾ ਉਹ ਘਰੇ ਪੂਰਾ ਨਹੀਂ ਹੁੰਦਾ, ਤੇ ਮੇਰੇ ਹਿਸਾਬ ਨਾਲ ਇਹ ਇੰਪੋਰਟੈਂਟ ਹੈ ਵੀ ਪ੍ਰੋਫੈਸ਼ਨ ਪ੍ਰੋਫੈਸ਼ਨ ਹੁੰਦਾ ਹੈ, ਫੈਮਿਲੀ ਲਾਈਫ ਹੁੰਦੀ ਹੈ, ਜਿਹੜਾ ਬੰਦਾ ਇਸ ਗੱਲ ਨੂੰ ਦੋਨਾਂ ਨੂੰ ਸੈਪਰੇਟ ਕਰ ਸਕੇ, ਜਿੱਦਾਂ ਹੀ ਆਫਿਸ ਤੋਂ ਨਿਕਲੇ ਤੇ ਘਰੇ ਪਹੁੰਚੇ ਤੇ ਉਹਨੂੰ ਸਮਝ ਲੱਗੇ ਵੀ ਇਹ ਕਰਦੇ ਨੇ ਤੇ ਉਹ ਆਫਿਸ ਹੀ, ਐਂਡ ਜੇ ਆਪਣੀ ਫੈਮਿਲੀ ਲਾਈਫ ਨੂੰ ਬੈਟਰ ਕਰਨ ਵਾਸਤੇ ਪ੍ਰੋਫੈਸ਼ਨਲ ਲਾਈਫ ਨੂੰ ਘਰੇ ਜਾ ਕੇ ਭੁੱਲ ਸਕੇ, ਉਹਦੇ ਵਰਗੀ ਰੀਸ ਕੋਈ ਨਹੀਂ, ਤੇ ਘਰ ਦੀ ਲੇਡੀਜ਼ ਬਹੁਤ ਮਿਹਨਤ ਕਰਦੀਆਂ ਨੇ ਤੇ ਉਹਨਾਂ ਨੂੰ ਚਾਹੀਦਾ, ਉਹਨਾਂ ਨੂੰ ਲੱਗਦਾ ਵੀ ਸਾਰੇ ਖੁਸ਼ ਰਹਿਣ, ਤੇ ਜਿਹੜਾ ਪੁਰਸ਼ ਹੈ ਜੇ ਉਹ ਆ ਕੇ ਉਸ ਚ ਹੈਲਪ ਕਰੇ ਤਾਂ ਕਿ ਸਾਰੇ ਖੁਸ਼ ਰਹਿਣ ਤੇ ਫੈਮਿਲੀ ਦਾ ਮਾਹੌਲ ਬਹੁਤ ਵਧੀਆ ਹੋ ਜਾਂਦਾ, ਨਹੀਂ ਤਾਂ ਅੱਜ ਕੱਲ ਜੋ ਰੂਟੀਨ ਹੋ ਰਹੀ ਹੈ ਸਾਰੇ ਥੋੜੇ ਜਿਹੇ ਡਿਸਸੈਟਿਸਫਾਈਡ ਘੁੰਮ ਰਹੇ ਨੇ ਬਾਜ਼ਾਰ ਦੇ ਅੰਦਰ, ਤੇ ਕੋਈ ਵੀ ਛੋਟਾ ਜਿਹਾ ਐਕਸੀਡੈਂਟ ਹੋ ਜੇ, ਕੋਈ ਵੀ ਛੋਟੀ ਜਿਹੀ ਟੱਚ ਹੋ ਜੇ ਕਿਸੇ ਨੂੰ, ਤੇ ਲੋਕੀ ਥੋੜਾ ਜਿਹਾ ਅਪਸੈਟ ਛੇਤੀ ਹੋਣ ਲੱਗ ਗਏ, ਐਂਡ ਆਈ ਥਿੰਕ ਇਹ ਅਪਸੈਟ ਸਿਰਫ ਬਾਜ਼ਾਰ 'ਚ ਨਹੀਂ ਹੈਗਾ, ਇਹ ਘਰਾਂ 'ਚ ਵੀ ਹੈਗਾ, ਤੇ ਆਪਾਂ ਨੂੰ ਥੋੜਾ ਜਿਹਾ ਧਿਆਨ ਦੇਣਾ ਪੈਣਾ ਵੀ ਜੇ ਆਪਾਂ ਅਪਸੈਟ ਨੂੰ ਵਧਾਵਾਂਗੇ ਤੇ ਇਹ ਸੋਸਾਇਟੀ 'ਚ ਵੱਧਦਾ ਰਹੇਗਾ, ਬਟ ਜੇ ਆਪਣੀ ਫੈਮਿਲੀ 'ਚ ਆਪਾਂ ਹੈਪੀ ਰਹਿਣ ਲੱਗ ਗਏ ਤੇ ਸੋਸਾਇਟੀ ਸ਼ਾਇਦ ਅਪਸੈਟ ਵੀ ਘੱਟ ਜਾਏਗਾ। ਬਿਲਕੁਲ ਜੀ, ਤੁਸੀਂ ਇੱਕ ਟਰਮ ਵਰਤੀ ਹੈ ਅਪਸੈਟ, ਔਰ ਇਹ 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 ਆਮ ਤੌਰ 'ਤੇ ਹੋ ਰਿਹਾ। ਇੱਕ ਚੀਜ਼ ਮੈਂ ਵੀ ਨੋਟ ਕੀਤੀ ਹੈ ਡਾਕਟਰ ਸੋਨੀਆ ਨੂੰ ਮੇਰਾ ਸਵਾਲ ਹੈ ਕਿ ਹਾਈਪਰ ਬਹੁਤ ਜਲਦੀ ਹੋ ਜਾਂਦੀ ਹੈ, ਸਪੈਸ਼ਲੀ ਲੇਡੀਜ਼, ਹੈ ਨਾ, ਇਹ ਗੱਲ ਮੰਨਦੇ ਹੋ ਨਾ? ਔਰ ਖਾਸ ਤੌਰ 'ਤੇ ਜਿਹੜੀਆਂ ਘਰਾਂ ਦੇ ਵਿੱਚ ਰਹਿਣ ਵਾਲੀਆਂ ਨੇ, ਨਿੱਕੀ ਨਿੱਕੀ ਗੱਲ ਤੋਂ ਹਾਈਪਰ ਹੋਣਾ ਇਹ ਉਹਨਾਂ ਦੇ ਲਈ ਆਮ ਗੱਲ ਹੋ ਚੁੱਕੀ ਹੈ। ਬਿਲਕੁਲ, ਉਹ ਜਿਹੜੀ ਪੜਾਸ ਹੈ ਉਹ ਕਦੀ ਸੱਸ ਤੇ ਨਿਕਲਦੀ ਹੈ, ਕਦੀ ਨਨਾਣ ਤੇ ਨਿਕਲਦੀ ਹੈ, ਕਦੀ ਘਰ ਵਾਲਾ ਵਿਚਾਰਾ ਅੜਕੇ ਜਾ ਜਾਂਦਾ ਹੈ। ਸੋ ਕੋਈ ਨਾ ਕੋਈ ਉਹ ਸਾਈਕੋਲੋਜੀਕਲੀ ਫੀਮੇਲ ਜਿਹੜੀ ਹੈ, ਜਿਹੜੀ ਘਰ ਬੈਠੀ ਹੈ ਆਪਣੇ ਆਪ ਨੂੰ, ਉਹ ਕਿਵੇਂ ਸੈੱਟ ਕਰੇ, ਕੀ ਰੈਮਡੀਜ਼ ਨੇ ਜੋ ਜੋ ਦਵਾਈਆਂ ਤੋਂ ਇਲਾਵਾ ਵੀ, ਕਿਉਂਕਿ ਅਫਕੋਰਸ ਜਦੋਂ ਹੱਦ ਹੋ ਜਾਂਦੀ ਹੈ, ਪਾਰ ਹੋ ਜਾਂਦਾ ਹੈ ਕੰਮ, ਫਿਰ ਤੁਸੀਂ ਦਵਾਈਆਂ ਤੇ ਵੀ ਆ ਜਾਂਦੇ ਹੋ, ਲੇਕਿਨ ਕਿਵੇਂ ਆਪਣੇ ਆਪ ਨੂੰ ਉਹ ਕੂਲ ਡਾਊਨ ਕਰਨ, ਉਹ ਹਾਈਪਰ ਨਾ ਹੋਣ, ਨਾ ਬੱਚਿਆਂ ਤੇ, ਨਾ ਘਰ ਦੇ ਬਾਕੀ ਮੈਂਬਰਸ ਤੇ, ਨਾ ਆਪਣੇ ਸਰਕਲ ਦੇ ਵਿੱਚ, ਵਾਟ ਸ਼ੁੱਡ ਦੇ ਡੂ?
रीमा जी, आई थिंक कि हर लेडी नू अपने लिए थोड़ा जो टाइम जरूर देना चाहिए, वेदर इट इज हाफ एन आवर वन आवर अ डे, ते उस टाइम या तो अपनी हॉबी नू पूरी करन हो, ठीक है, या इफ दे लाइक टू रीड अ बुक और टू गो फॉर गार्डनिंग, पेंटिंग, जो भी उन्होंने चंगा लगता है ना, उस बीच अपने आप वन आवर, वन एंड हाफ आवर, टू आवर जरूर देना बहुत जरूरी है, क्योंकि जो अपने आप उते इन्वेस्ट कर सकते ने, तो शील बी अ हैप्पीअर पर्सन, अ हैप्पी पर्सन, ऑफ कोर्स फ्रस्ट्रेशन भी घट होनी है उन्होंने, दूजे ते गुस्सा भी घट आना है उन्होंने, एंड अपनी फैमिली भी वो चंगी तरह संभाल सकते हैं। जनरली क्या होता है कि आप अपनी डेली रूटीन इन्ने बिजी हो जाते हैं कि आप अपनी हॉबीज नु ही निगलेक्ट करना शुरू कर देते हैं, हौले हौले पेंटिंग, डांसिंग, ड्रॉइंग, म्यूजिक, ये सारा कुछ हौले हौले छूट जाता है, बट भी आप फायदा देखने का, इट ऑल्सो हेल्प्स टू काम द माइंड। बहुत जरूरी है अपनी कोई ना कोई हॉबी, कोई ना कोई स्किल नु असि शार्पन करते रहिए, ते अपने आप नु इस तरह थोड़ा जा बिजी रखिए, पूरा टाइम अपने असि अपनी फैमिली नु या अपनी जॉब नु दिंदे आ, विच थोड़ा जा टाइम अपने वास्ते जो सानू अच्छा लगे ते जे जो सानू खुश करे, वो करना बहुत बहुत जरूरी है। ओवर अ लॉन्गर पीरियड ऑफ टाइम एक्चुअली 45-50 ईयर्स से यू मतलब बहुत हेल्प करता है, माइंड नु भी काम रखता है, क्वालिटी ऑफ लाइफ काफी इम्प्रूव करता है। बिल्कुल जी, क्वालिटी ऑफ लाइफ जी बहुत ही ज्यादा जरूरी है, सो ओदे लिए आज वर्ल्ड हेल्थ डे ते असी गल कर रहे हैं डॉक्टर सोनिया गुप्ता एंड डॉक्टर चेतन मित्तल होरां दे नाल, दोनों कपल ने, एंड यस कपल जिहड़े ने एक दूजे का भी ख्याल रखन, घर का भी ख्याल रखन। इत्थे मैं एक होर सवाल पूछना चाहूंगी, गर्मी बहुत ज्यादा हैड टू टो की आप गल करती है, आप सारी पासे ही आना, आप पेट वाले भी आना, आप दिल वाले भी आना, अखा गई जहान गई, दंद गए स्वाद गया, आम तौर पर कहा जाता है, सो अखा का स्पैशली इन दिस गर्मी वाले, हद की गर्मी वाले पीरियड की प्रॉब्लम्स ने, किवें अपनियां अखां दा ख्याल रखिया जा सकदा है, प्लीज आंसर जी। देखो गर्मी जिहड़ी सब तो इंपोर्टेंट प्रॉब्लम आंदी है वो ड्राईनेस ऑफ आईज है जी, ते ड्राईनेस ऑफ आईज अपां थोड़ी जी बढ़ा दित्ती क्योंकि अपां स्क्रीन व्यूइंग बढ़ा दित्ती, स्क्रीन व्यूइंग दा मतलब है टीवी देखना, मोबाइल देखना या ते जदों आपां स्क्रीन देखदे आं आपां ब्लिंक करना भुल जांदे आं, ब्लिंक करन नाल अखां चपकन दे नाल अखां दे अंदर पानी दा रसाव आंदा, उहदे करके अखां ड्राईनेस खतम हुंदी है जी। जे अखा ड्राई रहन लग जानी है, अखा लाल रहन लग जानी है, अखा खारिश शुरू हो जाती है, तो हर वेले अखा बंद करने दिल करता है क्योंकि इरिटेशन हो रही होती है जी, जी। तो इस करके जो कभी भी कोई बंदा मोटरसाइकिल चला रहा है या साइकिल चला रहा है, जो कि ओपन एयर च आप अखा से सीधी हवा पै रही हैगी, उस वेले सानू कोई ना कोई गॉगल्स या फिर एयर कवर अखा के उत्ते कुछ ना कुछ जिदा हेलमेट का कवर हुंदा है, ताकि सीधी हवा अखा ते ना पवे ते ड्राईनेस ना होवे, ये बहुत ही इंपॉर्टेंट है, नहीं तो आप अखा मसल मसल के अपनी जड़े आसपास आईलिड्स होंदे आ उन्हां दे अंदर इन्फेक्शन पैदा कर लैंदे आ, लाली आ जांदी हैगी है, ते मुड़ के गवांडनी वर्गियां स्टाइज वर्गी दिक्कत होनी शुरू हो जांदी है, इस करके ड्राईनेस ऑफ आईज प्रिवेंट करना सब तो ईजी मैथड है टू कीप आईज हेल्दी जी। एक होर चीज है, ये हुण जदों कटाई होनी है, कटाई दे नाल नाल तेज हवावां भी चलदियां है ना, देखो जी मतलब कुछ ना कुछ चश्मा यूज करना थोड़ा जा हेल्पफुल हुंदा है क्योंकि वो बैरियर बन जाता है एक तरह का डायरेक्ट हवा अखा ते आन तो, है ना, जदों आपां कोई भी बैरियर यूज करिए चाहे वो अखा दे अगे आपां हेलमेट दा जिहड़ा कवर हैगा राइट, या फिर स्क्रीन हैगी है, या फिर आपां चश्मा लाइए, या फिर आपां जदों तेज हवा चलदी होईए बाहर जाना अवॉइड करिए, जे आपां इह सब करांगे ते साडी अखां ते जिहड़ी ड्राई एयर दा ते जिहड़ी मिट्टी वाली एयर दा इफेक्ट घट आएगा, बट जे जाना ही पै रिहा ते घट्टो घट्ट अखां नूं कवर करके जाना जो बहुत जरूरी है। बिल्कुल जी, काला चश्मा जिहड़ा है ओह सिर्फ गाने लई नहीं बणिया, क्योंकि दंदा दे नाल ही साडे खान पीन दा जिहड़ा साडे स्वाद जुड़े, सेंसिटिविटी दी प्रॉब्लम है, एंड टाइम तो पहला उहनां दे कीड़ा लग जांदा है, वह गिर जांदे ने या सानूं कढ़ाउणी पैंदी है, सो डेंटिस्ट दे कोल जाना नोबडी प्रेफर्स आई थिंक, सो ओह किवें असीं अपनी डेंटल हेल्थ नूं इग्नोर भी ना करिए और ओह प्रिवेंट हो जावे साडी जिन्नियां भी प्रॉब्लम्स ने जी। देखो कुछ तो जनरल हाइजीन दे फीचर्स ने, एक तो सवेरे शाम ब्रश करना, जिहड़ा मेरे सामने डाइट इंपोर्टेंट कॉम्पोनेंट आ गया, साडी डाइट सॉफ्ट हो गई है
ਤੇ ਦੂਜਾ ਕਾਰਬਨ ਜਿਹੜਾ ਕੋਲਾਸ ਨੇ ਰਾਈਟ ਕੋਲਡ ਡਰਿੰਕਸ ਨੇ ਜਿਹਦੇ ਅੰਦਰ ਕਾਰਬੋਨਿਕ ਐਸਿਡ ਹੁੰਦਾ ਉਹ ਸਾਡੇ ਦੰਦਾਂ ਨੂੰ ਪਰੇਸ਼ਾਨ ਕਰਦਾ ਕਿਉਂਕਿ ਆਮ ਤੌਰ ਤੇ ਬੱਚੇ ਕੁਛ ਨਾ ਕੁਛ ਪੀ ਕੇ ਸੋ ਜਾਂਦੇ ਹੈ ਨਾ ਤੇ ਥਰਡ ਜਿਹੜੀ ਚੀਜ਼ ਹੈ ਜਿਹੜੀ ਮੈਨੂੰ ਲੱਗਦਾ ਕਾਫੀ ਇੰਪੋਰਟੈਂਟ ਹੈ ਉਹ ਹੈ ਸੋਣ ਤੋਂ 2 ਘੰਟੇ ਪਹਿਲੇ ਕੁਛ ਨਹੀਂ ਖਾਣਾ ਚਾਹੀਦਾ ਕਿਉਂਕਿ ਜੇ ਆਪਾਂ ਲੇਟ ਜਾਂਦੇ ਹਾਂ ਇਮੀਡੀਏਟਲੀ ਖਾ ਕੇ ਤੇ ਪੇਟ ਦਾ ਤੇਜ਼ਾਬ ਕਈਆਂ ਦੇ ਮੂੰਹ ਚ ਆਉਂਦਾ ਹੈਗਾ ਜਿਹਦੇ ਕਰਕੇ ਦੰਦ ਖੁਰਨੇ ਸ਼ੁਰੂ ਹੋ ਜਾਂਦੇ ਆ ਠੀਕ ਹੈ ਤੇ ਮੇਰੇ ਹਿਸਾਬ ਨਾਲ ਇਹ 3 ਚੀਜ਼ਾਂ ਜਿਹ ਚ ਜਿਹੜਾ ਫੂਡ ਹੈਗਾ ਉਹ ਥੋੜਾ ਜਿਹਾ ਨਾਨ ਕਾਰਬੋਨਿਕ ਐਸਿਡ ਵਾਲਾ ਯਾਨੀ ਕਿ ਸੋਡਾ ਜਿਹ ਚ ਨਾ ਹੋਵੇ ਉਹਨੂੰ ਥੋੜਾ ਅਵੋਇਡ ਕਰਨਾ ਤਾਂ ਕਿ ਸਾਡੇ ਦੰਦਾਂ ਤੇ ਡਾਇਰੈਕਟਲੀ ਜਿਹੜਾ ਆਪਾਂ ਮੂੰਹ ਚ ਖਾਂਦੇ ਹਾਂ ਉਹਦਾ ਨੁਕਸਾਨ ਨਾ ਹੋਵੇ ਦੂਜਾ ਡੈਂਟਲ ਹਾਈਜੀਨ ਮੇਨਟੇਨ ਕਰਨ ਵਾਸਤੇ ਬਰੱਸ਼ ਆਫਟਰ ਐਵਰੀ ਮੀਲ ਐਟਲੀਸਟ 2 ਟਾਈਮਸ ਅ ਡੇ ਹੈ ਨਾ ਤਾਂ ਕਿ ਸਵੇਰੇ ਸ਼ਾਮ ਆਪਾਂ ਬਰੱਸ਼ ਕਰਕੇ ਸੋਈਏ ਤੀਜਾ ਰਾਤ ਨੂੰ ਸੋਣ ਤੋਂ ਪਹਿਲਾਂ 2 ਘੰਟੇ ਪਹਿਲਾਂ ਅਸੀਂ ਕੁਛ ਨਾ ਖਾਈਏ ਤਾਂ ਕਿ ਰਾਤ ਨੂੰ ਜਿਹੜਾ ਗਲੇ 'ਚ ਜਾਂ ਮੂੰਹ 'ਚ ਤੇਜ਼ਾਬ ਆਉਂਦਾ ਹੈਗਾ ਜਿਹਦੇ ਕਰਕੇ ਦੰਦ ਡਿਸਟਰੋਏ ਹੁੰਦੇ ਨੇ ਉਹਨਾਂ ਨੂੰ ਅਵੋਇਡ ਕਰ ਸਕੀਏ ਮੇਰੇ ਹਿਸਾਬ ਨਾਲ ਆਹ 3 ਚੀਜ਼ਾਂ ਕਾਫੀ ਇੰਪੋਰਟੈਂਟ ਜੀ ਤੁਸੀਂ ਤੇਜ਼ਾਬ ਦੀ ਗੱਲ ਕੀਤੀ ਹੈ ਐਸਿਡਿਟੀ ਜਿਹੜੀ ਹੈ ਆਮ ਪ੍ਰੋਬਲਮ ਬਣ ਚੁੱਕੀ ਹੁਣ ਜਿਹਨੂੰ ਪੁੱਛ ਲਓ ਐਸਿਡ ਬਣਦਾ ਸੀ ਯੂਰਿਕ ਐਸਿਡ ਬਣਦਾ ਸੀ ਸੋ ਇਸ ਪ੍ਰੋਬਲਮ ਨੂੰ ਅਸੀਂ ਕਿਵੇਂ ਅਵੋਇਡ ਕਰ ਸਕਦੇ ਹਾਂ ਦੇਖੋ ਐਸਿਡਿਟੀ ਜਿਹੜੀ ਹੈ ਨਾ ਇੱਕ ਮਤਲਬ ਮਲਟੀ ਫੈਸੇਟਿਡ ਪ੍ਰੋਬਲਮ ਹੋ ਗਈ ਹੈ ਮਤਲਬ ਇਹਦੇ ਕਈ ਕਾਰਨ ਹਨ ਹਨਾ ਤੇ ਜੇ ਆਪਾਂ ਕਹੀਏ ਵੀ ਇਮੀਡੀਏਟਲੀ ਕਿਹੜਾ ਕਾਰਨ ਅਸੀਂ ਐਡਰੈਸ ਕਰ ਸਕਦੇ ਹਾਂ ਇਹ ਡਿਫੀਕਲਟ ਟੂ ਫਾਈਂਡ ਆਊਟ ਜਿਹੜਾ ਹੁਣ ਹੋ ਕੀ ਰਿਹਾ ਇੱਕ ਤਾਂ ਲੋਕੀ ਮੈਡੀਸਿਨਸ ਖਾ ਰਹੇ ਨੇ ਜਿਹਦੇ ਕਰਕੇ ਤੇਜ਼ਾਬ ਬਣ ਰਿਹਾ ਦੂਜਾ ਜਿਹੜੀ ਡਾਇਟ ਹੈਗੀ ਹੈ ਉਹ ਸੌਫਟ ਡਾਇਟ ਹੈ ਤੇ ਕਈ ਵਾਰੀ ਆਪਾਂ ਤੇਜ਼ ਮਸਾਲੇ ਜਾਂ ਤੇਜ਼ ਕਿਉਂਕਿ ਟੇਸਟ ਬਣਾਉਣ ਵਾਸਤੇ ਨਾ ਤੁਸੀਂ ਦੇਖੋਗੇ ਜਿੱਦਾਂ ਅੱਜ ਕੱਲ੍ਹ ਚੋਕਲੇਟ ਕੇਕ ਹੈ ਉਹਦੇ ਅੰਦਰ ਤੇਜ਼ ਚੋਕਲੇਟ ਤੇ ਤੇਜ਼ ਚੀਨੀ ਪਾਈ ਜਾਂਦੀ ਹੈ ਨਾ ਤੇ ਜਦੋਂ ਆਪਾਂ ਐਡਿਟਿਵ ਜ਼ਿਆਦਾ ਸ਼ਾਰਪ ਪਾਉਂਦੇ ਹਾਂ ਜ਼ਿਆਦਾ ਸਟਰੋਂਗ ਪਾਉਂਦੇ ਹਾਂ ਤੇ ਐਸਿਡਿਟੀ ਵੱਧਦੀ ਹੈ ਤੇ ਤੀਜਾ ਹੈਗਾ ਸਟ੍ਰੈਸ ਤੇ ਐਂਗਜ਼ਾਇਟੀ ਲੈਵਲ ਜਦੋਂ ਲੋਕਾਂ ਦੇ ਵਧੇ ਹੁੰਦੇ ਨੇ ਤੇ ਐਸਿਡਿਟੀ ਜ਼ਿਆਦਾ ਬਣਦੀ ਹੈ ਚੌਥਾ ਜਿਹੜਾ ਮਤਲਬ ਮੈਨੂੰ ਲੱਗਦਾ ਵੀ ਆਪਣੇ ਕਾਮਨ ਹੈ ਉਹ ਹੈ ਅਲਕੋਹਲ ਇਨਟੇਕ ਜਦੋਂ ਸ਼ਰਾਬ ਪੀਂਦੇ ਹੈ ਉਹਦੇ ਨਾਲ ਐਸਿਡਿਟੀ ਵੱਧਦੀ ਹੈਗੀ ਹੈ ਤੇ ਇਹ 4 ਕਾਰਨ ਮੈਨੂੰ ਲੱਗਦਾ ਵੀ ਇੱਕ ਇੰਪੋਰਟੈਂਟ ਕੰਪੋਨੈਂਟ ਜੇ ਲਾਈਫ ਸਟਾਈਲ 'ਚ ਇੰਪਰੂਵ ਕਰ ਸਕੀਏ ਤੇ ਅੱਜ ਕੱਲ੍ਹ ਥੋੜ੍ਹਾ ਜਿਹਾ ਆਸਾਨ ਹੋ ਗਿਆ ਵੀ ਆਪਾਂ ਜਾਂ ਜੈਲੋਸਿਲ ਦੀ ਗੋਲੀ ਖਾ ਲਓ ਜਾਂ ਐਂਟਾ ਐਸਿਡ ਪੈਂਟਾਪ੍ਰੋਜ਼ੋਲ ਵਗੈਰਾ ਕੁਛ ਖਾ ਲਓ ਇਹ ਟੈਂਪਰੇਰੀ ਰਿਲੀਫ ਵਾਸਤੇ ਤਾਂ ਠੀਕ ਹੈ ਬਟ ਪਰਮਾਨੈਂਟ ਰਿਲੀਫ ਵਾਸਤੇ ਮੈਨੂੰ ਲੱਗਦਾ ਵੀ ਨੋਨ ਕੋਜ਼ ਆਫ ਐਸਿਡਿਟੀ ਜਿੱਦਾਂ ਗਾਰਲਿਕ ਹੈ ਜਾਂ ਪਿਆਜ਼ ਹੈ ਜਾਂ ਫਿਰ ਅਦਰਕ ਹੈ ਕੱਚੀ ਅਦਰਕ ਹੈ ਹਰ ਕਿਸੇ ਨੂੰ ਹਰ ਚੀਜ਼ ਸੂਟ ਨਹੀਂ ਕਰਦੀ ਤੇ ਜਿਨ੍ਹਾਂ ਨੂੰ ਲੱਗਦਾ ਵੀ ਹਾਂਜੀ ਤੇਜ਼ਾਬ ਦੀ ਦਿੱਕਤ ਜ਼ਿਆਦਾ ਹੈ ਉਹਨਾਂ ਨੂੰ ਆਪਣੇ ਲਾਈਫ ਸਟਾਈਲ ਮੋਡੀਫਿਕੇਸ਼ਨ ਵੱਲ ਧਿਆਨ ਦੇ ਕੇ ਇਸ ਚੋਂ ਬਾਹਰ ਨਿਕਲਣਾ ਚਾਹੀਦਾ ਨਾ ਕਿ ਦਵਾਈਆਂ ਦੇ ਸਹਾਰੇ ਹੀ ਚੱਲਦੇ ਰਹਿਣਾ ਚਾਹੀਦਾ ਬਿਲਕੁਲ ਜੀ ਗਾਣੇ ਤੋਂ ਬਾਅਦ ਵਾਪਸ ਆਉਂਦੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਡਾਕਟਰ ਸੋਨੀਆ ਗੁਪਤਾ ਐਂਡ ਡਾਕਟਰ ਚੇਤਨ ਮਿੱਤਲ ਦੇ ਨਾਲ ਸਟੇ ਟਿਊਨਡ ਤੁਸੀਂ ਸੁਣ ਰਹੇ ਇਸ ਵੇਲੇ ਰੇਨਬੋ ਸਵੀਟ ਹੋਮ ਆਰਜ਼ੀ ਰੀਵਾ ਤੁਹਾਡੇ ਨਾਲ ਹੈ ਜੀ ਬੜਾ ਕਰੇਸ ਕੁੜੇ ਓ ਇੱਕ ਵਾਰੀ ਨਜ਼ਰਾਂ ਮਿਲਾ ਕੇ ਵੇਖ ਲੈ ਪੂਰਾ ਚਿੱਟਾ ਉੱਤੋਂ ਅੰਗਰੇਜ਼ ਕੁੜੇ ਮਾਹੀ ਤੇਰਾ ਸੋਹਣੀਏ ਨੀ ਬੈਕ ਰੰਗ ਦਾ ਨਾਲ ਤੇਰੇ ਨਹੀਂ ਜੱਚਦਾ ਜੱਚਦਾ ਜੱਚਦਾ
ਮਾਰਨਿੰਗ 2.7 ਐਫਐਮ ਰੇਨਬੋ ਟਿਊਨ ਕੀਤਾ ਤੁਸੀਂ ਆਰਜੀ ਰੀਮਾ ਤੁਹਾਡੇ ਨਾਲ ਹੈ ਜੀ ਔਰ ਡਾਕਟਰ ਸੋਨੀਆ ਗੁਪਤਾ ਐਂਡ ਡਾਕਟਰ ਚੇਤਨ ਮਿੱਤਲ ਸਾਡੇ ਨਾਲ ਬਣੇ ਹੋਏ ਨੇ ਹੈਲੋ ਡਾਕਟਰ ਸਾਹਿਬ ਵੈਲਕਮ ਬੈਕ ਹੈਲੋ ਜੀ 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 ਡਾਕਟਰ ਸਾਹਿਬ ਇੱਕ ਚੀਜ਼ ਜਿਹੜੀ ਕਿ ਸਾਡੀ ਸਿਹਤ ਦੇ ਲਈ ਸਿਹਤ ਤੇ ਸਵਾਦ ਬਹੁਤ ਹੀ ਜ਼ਿਆਦਾ ਨੇੜੇ ਨੇੜੇ ਜੁੜੇ ਹੋਏ ਨੇ ਸਿਹਤ ਹੈ ਤੇ ਸਵਾਦ ਹੈ ਸੋ ਇਹਦੇ ਨਾਲ ਦੋ ਤਿੰਨ ਚੀਜ਼ਾਂ ਵੀ ਨੇ ਸਿਹਤ ਸਾਡੇ ਸਵਾਦ ਮੂੰਹ ਦਾ ਸਾਡੀ ਡਾਇਟ ਕਿਹੋ ਜਿਹੀ ਹੋਣੀ ਚਾਹੀਦੀ ਸਾਡੇ ਪੂਰੇ ਦਿਨ ਦੇ ਵਿੱਚ ਖਾਣ ਪੀਣ ਦਾ ਤਰੀਕਾ ਕਿੱਦਾਂ ਦਾ ਹੋਣਾ ਚਾਹੀਦਾ ਐਂਡ ਉਸ ਤੋਂ ਬਾਅਦ ਆਉਂਦੇ ਹਾਂ ਐਕਸਰਸਾਈਜ਼ ਦੇ ਐਲੀਮੈਂਟ ਅਤੇ ਵਨ ਬਾਈ ਵਨ ਮੈਨੂੰ ਦੱਸੋ ਵੀ ਕਿਹੋ ਜਿਹੀ ਐਕਸਰਸਾਈਜ਼ ਕਰਨੀ ਚਾਹੀਦੀ ਹੈ ਟੂ ਪ੍ਰੀਵੈਂਟ ਓਬੈਸਿਟੀ ਐਂਡ ਅਦਰ ਜਿੰਨੇ ਵੀ ਰੋਗ ਜਿਹੜੇ ਨੇ ਸਾਨੂੰ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਲੱਗ ਰਹੇ ਨੇ ਐਂਡ ਉਸ ਤੋਂ ਬਾਅਦ ਥਰਡ ਇਜ਼ ਨੀਂਦ ਜੋ ਕਿ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਇਹਨਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਅਵੋਇਡ ਕਰਦੇ ਹਾਂ ਅਸੀਂ ਨਾ ਖਾਣ ਪੀਣ 'ਤੇ ਧਿਆਨ ਦਿੰਦੇ ਹਾਂ ਅਸੀਂ ਨਾ ਐਕਸਰਸਾਈਜ਼ 'ਤੇ ਧਿਆਨ ਦਿੰਦੇ ਹਾਂ ਨਾ ਆਪਣੀ ਨੀਂਦ ਨੂੰ ਪੂਰਾ ਕਰ ਪਾ ਰਹੇ ਹਾਂ ਇਨ ਦਿਸ ਵਰਕਿੰਗ ਕਲਚਰ ਸੋ ਇਹ ਤਿੰਨੋਂ ਚੀਜ਼ਾਂ ਨੂੰ ਅਸੀਂ ਕਿਵੇਂ ਅਲੈਬੋਰੇਟ ਕਰੀਏ ਕਿਵੇਂ ਆਪਣੇ ਡੇ ਟੂ ਡੇ ਲਾਈਫ ਦੇ ਵਿੱਚ ਸੈੱਟ ਰੱਖੀਏ ਸੋ ਦੈਟ ਸਾਨੂੰ ਕੋਈ ਵੀ ਪ੍ਰੋਬਲਮ ਨਾ ਆਵੇ ਜੀ ਹਾਂਜੀ ਇਹ ਡਾਇਟ ਇੱਕ ਬਹੁਤ ਮੇਜਰ ਟੌਪਿਕ ਹੈ ਤੇ ਦੋ ਤਰ੍ਹਾਂ ਦੇ ਲੋਕ ਨੇ ਵੈਜੀਟੇਰੀਅਨ ਨੇ ਨਾਨ ਵੈਜੀਟੇਰੀਅਨ ਨੇ ਜੀ ਨਾਨ ਵੈਜੀਟੇਰੀਅਨ ਡਾਇਟ 'ਚ ਕੁਛ ਅਸੈਂਸ਼ੀਅਲ ਆਈਟਮਸ ਨੇ ਜਿਹੜੇ ਲੋਕੀ ਨਾਨ ਵੈਜੀਟੇਰੀਅਨ ਡਾਇਟ 'ਚ ਪੂਰਾ ਕਰ ਲੈਂਦੇ ਨੇ ਵੈਜੀਟੇਰੀਅਨ ਡਾਇਟ 'ਚ ਕੁਝ ਚੀਜ਼ਾਂ ਘੱਟ ਨੇ ਜਿੱਦਾਂ ਕਿ ਵਿਟਾਮਿਨ B12 ਅਦਰਵਾਈਜ਼ ਦੋਨੋਂ ਡਾਇਟ ਇਕੁਅਲੀ ਗੁੱਡ ਨੇ ਵੀਗਨ ਡਾਇਟ ਦਾ ਥੋੜਾ ਜਿਹਾ ਰਿਵਾਜ਼ ਵੱਧ ਗਿਆ ਜਿਹੜਾ ਇੰਪੋਰਟੈਂਟ ਕੰਪੋਨੈਂਟ ਹੈ ਸਾਡੀ ਡਾਇਟ ਦਾ ਉਹ ਹੈ ਵੀ ਸਾਨੂੰ ਜੇ ਕੋਈ ਇਲਨੈਸ ਹੈਗੀ ਹੈ ਜੇ ਕੋਈ ਕਿਡਨੀ ਦੀ ਦਿੱਕਤ ਹੈ ਜਾਂ ਲਿਵਰ ਦੀ ਦਿੱਕਤ ਹੈ ਤੇ ਉਹਦੇ ਅਕੋਰਡਿੰਗਲੀ ਆਪਾਂ ਨੂੰ ਥੋੜੀ ਜਿਹੀ ਡਾਇਟ ਮੋਡੀਫਾਈ ਕਰਨੀ ਪੈਂਦੀ ਹੈ ਅਦਰਵਾਈਜ਼ ਮੋਸਟ ਆਫ ਅਸ ਜਿਹੜੇ ਆਮ ਲੋਕੀ ਨੇ ਉਹਨਾਂ ਦੀ ਡਾਇਟ ਦੇ ਵਿਚਕਾਰ ਸਾਨੂੰ ਐਪਰੋਪ੍ਰੀਏਟ ਅਮਾਊਂਟ ਆਫ ਕੈਲਰੀਜ਼ ਚਾਹੀਦੀਆਂ ਹੈਗੀਆਂ ਕਿੰਨੀ ਕੈਲਰੀਜ਼ ਅਸੀਂ ਦਿਨੇ ਖਾਣੀਆਂ ਉਹ ਬਹੁਤ ਜ਼ਰੂਰੀ ਹੈ ਤੇ ਉਹ ਸਾਡੀ ਹਾਈਟ ਤੇ ਸਾਡਾ ਏਜ ਡਿਸਾਈਡ ਕਰਦੀ ਹੈਗੀ ਹੈ ਉਹਦੇ ਬੇਸ ਤੇ ਜੇ ਆਪਾਂ ਆਪਣੀ ਕੈਲਰੀ ਇਨਟੇਕ ਲਿਮਿਟ ਰੱਖੀਏ ਤਾਂ ਆਪਣਾ ਵੇਟ ਗੇਨ ਜਾਂ ਵੇਟ ਲਾਸ ਨਹੀਂ ਹੁੰਦਾ ਹੈਗਾ ਤੇ ਉਹ ਕੈਲਰੀ ਇਨਟੇਕ ਜਿਹੜੀ ਹੈਗੀ ਹੈ ਸਾਡੀ ਡੇਲੀ ਐਕਸਰਸਾਈਜ਼ ਤੇ ਹੈਗੀ ਹੈ ਸਾਡਾ ਜਿਹੜਾ ਆਪਣਾ ਆਪਣਾ ਮੈਟਾਬੋਲਿਜ਼ਮ ਹੈ ਯਾਨੀ ਕਿ ਆਪਾਂ ਕੁਛ ਲੋਕ ਬਹੁਤ ਜ਼ਿਆਦਾ ਖਾ ਕੇ ਵੀ ਪਤਲੇ ਰਹਿੰਦੇ ਆ ਕੁਛ ਲੋਕ ਥੋੜ੍ਹਾ ਖਾ ਕੇ ਵੀ ਵੇਟ ਗੇਨ ਕਰ ਲੈਂਦੇ ਨੇ ਉਹਦੇ ਬੇਸ ਤੇ ਬਟ ਜਿਹੜਾ ਇੰਪੋਰਟੈਂਟ ਕੰਪੋਨੈਂਟ ਹੈ ਮੇਰੇ ਹਿਸਾਬ ਨਾਲ ਗਾਈਡਲਾਈਨਸ ਜੇ ਮੈਂ ਕਹਾਂ ਤੇ ਕਰਡ ਸਾਡੇ ਵਾਸਤੇ ਚੰਗਾ ਹੈ ਕਿਉਂਕਿ ਉਹਦੇ ਅੰਦਰ ਪ੍ਰੋਬਾਇਟਿਕ ਹੈ ਤੇ ਪ੍ਰੋਟੀਨ ਹੈ ਤੇ ਕੈਲਸ਼ੀਅਮ ਹੈ ਜਾਂ ਦੁੱਧ ਮੈਂ ਕਹਿੰਦਾ ਹੁਣ ਆਮ ਤੌਰ ਤੇ 2 ਗਲਾਸ ਦੁੱਧ ਜਾਂ 2 ਕਟੋਰੀ ਦਹੀਂ ਯਾਨੀ ਕਿ 400 ਗ੍ਰਾਮ ਦਹੀਂ ਜਾਂ 500 ml ਦੁੱਧ ਇਹ ਸਾਡੇ ਵਾਸਤੇ 500 mg ਕੈਲਸ਼ੀਅਮ ਦੇਣ 'ਚ ਐਪਰੋਪ੍ਰੀਏਟ ਹੈ ਦੂਜਾ ਜਿਹੜਾ ਇੰਪੋਰਟੈਂਟ ਕੰਪੋਨੈਂਟ ਹੈ ਉਹ ਹੈ 5 ਫਰੂਟਸ a ਡੇ ਜਿਹਦੇ ਅੰਦਰ ਰੋ ਵੈਜੀਟੇਬਲਸ ਵੀ ਫਰੂਟਸ ਬਣਾਂਗੇ ਜਿੱਦਾਂ ਕੈਰਟ ਹੈ ਕੰਬਰ ਹੈ ਖੀਰਾ ਹੈ ਤਰ੍ਹਾਂ ਨੇ ਠੀਕ ਹੈ ਜੇ ਆਪਾਂ 5 ਫਰੂਟਸ ਖਾਂਦੇ ਹਾਂ ਤੇ ਸਾਡੇ ਅੰਦਰ ਫਾਈਬਰ ਇਨਟੇਕ ਮਿਨਰਲਸ ਤੇ ਵਿਟਾਮਿਨ ਅੱਛੇ ਜਾਂਦੇ ਨੇ ਇਹਦੇ ਇਲਾਵਾ ਜਿਹੜਾ ਇੰਪੋਰਟੈਂਟ ਕੰਪੋਨੈਂਟ ਹੈ ਉਹ ਪਾਣੀ ਦਾ ਹੈਗਾ ਤੇ ਜੇ ਆਮ ਤੌਰ ਤੇ 1.5 ਤੋਂ 2 ਲੀਟਰ ਪਾਣੀ ਸਾਡੀ ਡੇਲੀ ਖੁਰਾਕ ਹੈ ਉਹਦੇ ਇਲਾਵਾ ਵੀ ਕੈਨ ਐਕਚੁਲੀ ਗੋ ਫਾਰ ਮੋਰ ਜੇ ਸਾਡਾ ਪਸੀਨਾ ਜ਼ਿਆਦਾ ਹੁੰਦਾ ਪੰਜਵੀਂ ਜਿਹੜੀ ਚੀਜ਼ ਹੈ ਉਹ ਹੈ ਆਇਲ ਤੇਲ ਤੇਲ ਆਮ ਤੌਰ ਤੇ ਜਿਹੜਾ ਜੰਮਦਾ ਨਹੀਂ ਉਹ ਸਾਡੇ ਵਾਸਤੇ ਅਸੈਂਸ਼ੀਅਲ ਹੈ ਸਾਨੂੰ ਬਾਹਰੋਂ ਖਾਣਾ ਪੈਂਦਾ ਹੈ ਸਾਡਾ ਸਰੀਰ ਨਹੀਂ ਬਣਾਉਂਦਾ ਜਿਹੜਾ ਜੰਮਦਾ ਹੈ ਜਿੱਦਾਂ ਘਿਓ ਬਟਰ ਉਹ ਸਾਡੇ ਵਾਸਤੇ ਅਸੈਂਸ਼ੀਅਲ ਨਹੀਂ ਹੈ ਬਟ ਉਹ ਐਨਰਜੀ ਦਾ ਸੋਰਸ ਹੈ ਜਿਹੜੇ ਤੇਲ ਜੰਮਦੇ ਨਹੀਂ ਹੈਗੇ ਉਹਨਾਂ ਦਾ ਆਮ ਜਿਹੜਾ ਫੈਮਿਲੀ ਹੈ ਉਹਦੇ ਜੇ 4 ਜੀ ਨੇ ਤੇ 1/2 ਲੀਟਰ ਪਰ ਜੀ ਤੇਲ ਯੂਜ਼ ਹੋਣਾ ਚਾਹੀਦਾ ਤੇ ਜਿਹੜਾ ਤੇਲ ਹੈ ਉਹ ਜਿੱਦਾਂ ਸਨਫਲਾਵਰ ਆਇਲ ਹੈ ਜਾਂ ਫਿਰ ਮਸਟਰਡ ਹੈ ਸਰੋਂ ਦਾ ਤੇਲ ਹੈ ਜਾਂ ਸੂਰਜਮੁਖੀ ਦਾ ਤੇਲ ਹੈ ਜਾਂ ਫਿਰ ਰਾਈਸ ਬ੍ਰੈਨ ਹੈ ਕੋਈ ਵੀ ਜਿਹੜਾ ਆਇਲ ਹੈ ਉਹਦੇ ਅੰਦਰ ਇਸ ਤਰ੍ਹਾਂ ਦਾ ਅਸੈਂਸ਼ੀਅਲ ਫੈਟੀ ਐਸਿਡ ਹੁੰਦਾ ਇਸ ਕਰਕੇ ਆਪਾਂ ਨੂੰ ਹਰ ਮਹੀਨੇ ਤੇਲ ਬਦਲ ਲੈਣਾ ਚਾਹੀਦਾ ਜਾਂ 3-4 ਤੇਲ ਵੱਖਰੇ ਵੱਖਰੇ ਘਰੇ ਯੂਜ਼ ਕਰਨੇ ਚਾਹੀਦੇ ਹੈ ਤੇ 2 ਲੀਟਰ ਯਾਨੀ ਕਿ 1/2 ਲੀਟਰ ਪਰ ਪਰਸਨ ਤੇ ਡਿਫਰੈਂਟ ਟਾਈਪਸ ਆਫ ਆਇਲਸ ਜੇ ਆਪਾਂ ਯੂਜ਼ ਕਰੀਏ ਤੇ ਸਾਡੇ ਖੁਰਾਕ ਦੇ ਵਿਚਕਾਰ ਅਸੈਂਸ਼ੀਅਲ ਫੈਟੀ ਐਸਿਡਸ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਓਵਰਆਲ ਜੇ ਕਹਾਂ ਪ੍ਰੋਟੀਨ ਇਨਟੇਕ ਸਹੀ ਰੱਖੋ 30% ਆਫ ਡਾਇਟ ਪ੍ਰੋਟੀਨ ਹੋਣੀ ਚਾਹੀਦੀ ਹੈ 60-70% ਕਾਰਬੋਹਾਈਡਰੇਟ ਹੋਣੇ ਚਾਹੀਦੇ ਹੈ 10% ਦੇ ਕਰੀਬ ਫੈਟੀ ਐਸਿਡ ਹੋਣੇ ਚਾਹੀਦੇ ਹੈ ਤੇ ਕੈਲਰੀ ਇਨਟੇਕ ਆਪਣੀ ਲਿਮਿਟ ਰੱਖੀਏ ਆਪਾਂ ਆਮ ਤੌਰ ਤੇ ਜਿਹੜਾ 5.5 ਫੁੱਟ ਦਾ 6 ਫੁੱਟ ਦਾ ਬੰਦਾ ਹੈਗਾ ਉਹਦੀ 2200-2200 ਕੈਲਰੀ ਜਾਂ 2400 ਤੱਕ ਮੈਕਸੀਮਮ ਲੈ ਸਕਦਾ ਹੈ ਜਿਹੜੀ ਫੀਮੇਲ ਹੈਗੀ ਹੈ 1800-2000 ਤੇ ਜੇ ਆਪਾਂ ਲੂਜ਼ ਕਰਨਾ ਹੈ ਵੇਟ ਫੋਰ ਐਗਜ਼ਾਮਪਲ ਤੇ ਵੀ ਸ਼ੁੱਡ ਨਾਟ ਗੋ ਬਿਲੋ 500 ਕੈਲਰੀਜ਼ ਆਪਾਂ ਕੀ ਕਰਦੇ ਹਾਂ ਡਾਇਟ ਵੀ ਘਟਾ ਦਿੰਦੇ ਹਾਂ ਤੇ ਚੱਲਣਾ ਵੀ ਸ਼ੁਰੂ ਕਰ ਦਿੰਦੇ ਹਾਂ ਦੋਨੋਂ ਚੀਜ਼ਾਂ ਜਦ ਸਾਇਮਲਟੇਨੀਅਸਲੀ ਕਰਦੇ ਹਾਂ ਕੈਲਰੀ ਬਰਨ ਵੱਧ ਜਾਂਦਾ ਹੈ ਕੈਲਰੀ ਇਨਟੇਕ ਘੱਟ ਜਾਂਦੀ ਹੈ ਬਟ ਓਵਰਆਲ ਸਰੀਰ ਕਮਜ਼ੋਰੀ ਆਉਣ ਲੱਗ ਜਾਂਦੀ ਹੈ ਤੇ ਜੇ ਆਪਾਂ ਵੇਟ ਰਿਡਕਸ਼ਨ ਵੱਲ ਤੁਰਨਾ ਹੈ ਤਾਂ ਵੀ ਸ਼ੁੱਡ ਟਾਰਗੇਟ 1 kg ਇਨ 3 ਵੀਕਸ ਸੋਰਟ ਆਫ 3 ਹਫ਼ਤਿਆਂ 'ਚ 1 ਕਿਲੋ ਤੇ ਉਹਦੇ ਨਾਲ ਕੰਮ ਸੈਟਲ ਹੋ ਜਾਂਦਾ ਤੇ ਮੈਂ ਹੁਣ ਅੱਗੇ ਤੁਰ ਪੈਂਦਾ ਐਕਸਰਸਾਈਜ਼ ਵੱਲ ਆਮ ਤੌਰ ਤੇ ਐਕਸਰਸਾਈਜ਼ ਦੀ ਗਾਈਡਲਾਈਨਸ ਹੈਗੀਆਂ 30 ਮਿੰਟ ਡੇ ਫੋਰ 5 ਡੇਜ਼ ਹੈ ਨਾ 150 ਮਿੰਟ ਜੇ ਆਪਾਂ ਇੱਕ ਆਮ ਆਦਮੀ ਪੈਦਲ ਚੱਲਦਾ ਹੈ ਬ੍ਰਿਸਕ ਵਾਕਿੰਗ ਕਰਦਾ ਹੈ ਤਾਂ ਉਹਦੀ ਹਾਰਟ ਤੇ ਸਰੀਰ ਹੈਲਦੀ ਰਹਿੰਦਾ ਬਟ ਉਸ ਤੋਂ ਬਿਯੋਂਡ ਜਿਹੜੇ ਬਾਡੀ ਨੂੰ ਸ਼ੇਪ ਲੈ ਕੇ ਆਉਣਾ ਜਾਂ ਕੁਛ ਹੈਗੀਆਂ ਉਹ ਜਿਮ ਵਾਲੀ ਚੀਜ਼ਾਂ ਨੇ ਵਿੱਚ
ਐਕਸਟ੍ਰੀਮ ਐਕਸਰਸਾਈਜ਼ ਉਹਨੂੰ ਆਪਾਂ ਸੈਪਰੇਟ ਰੱਖਾਂਗੇ, ਬਟ ਆਮ ਜਿਹੜਾ ਬੰਦਾ ਹੈਗਾ ਹੈ ਨਾ 20-50 ਵਾਲਾ ਜਾਂ ਈਵਨ 60 ਵਾਲਾ, ਉਹਨਾਂ ਨੂੰ ਥੋੜੀ ਜਿਹੀ ਸਿੰਪਲ ਗਾਈਡਲਾਈਨਸ ਨੇ ਵੀ ਹਾਂਜੀ ਤੁਸੀਂ 30 minutes a day 5 days a week ਜੇ ਤੁਸੀਂ ਐਕਸਰਸਾਈਜ਼ ਕਰਦੇ ਹੋ 150 minutes a week ਇਟ ਇਜ਼ ਗੁੱਡ ਇਨਫ ਟੂ ਕੀਪ ਯੋਰ ਬਾਡੀ ਹੈਲਦੀ। ਫਾਈਨਲੀ ਤੁਸੀਂ ਪੁੱਛਿਆ ਸੀ ਸਲੀਪ ਬਾਰੇ, ਸਲੀਪ ਇੱਕ ਬਹੁਤ ਇੰਪੋਰਟੈਂਟ ਕੰਪੋਨੈਂਟ ਹੈ ਕਿਉਂਕਿ ਜੇ ਆਪਾਂ ਸੋ ਨਹੀਂ ਰਹੇ ਤਾਂ ਸਾਡਾ ਮਨ ਜਿਹੜਾ ਹੈਗਾ ਉਹ ਸ਼ਾਂਤ ਨਹੀਂ ਹੋ ਰਿਹਾ। ਆਮ ਤੌਰ ਤੇ ਜਿਹੜਾ ਕੰਪਿਊਟਰ ਦਾ ਪ੍ਰੋਸੈਸਰ ਹੁੰਦਾ ਜੇ ਆਪਾਂ ਬਹੁਤ ਸਾਰੀ ਐਪਸ ਆਪਣੇ ਮੋਬਾਈਲ ਤੇ ਖੋਲੀਏ ਤੇ ਆਪਣਾ ਐਪ ਮੋਬਾਈਲ ਹੈਂਗ ਕਰਨ ਲੱਗ ਜਾਂਦਾ, ਇੱਦਾਂ ਹੀ ਸਾਡਾ ਮਨ ਹੈ ਜੇ ਆਪਾਂ ਬਹੁਤ ਸਾਰੀ ਐਕਟੀਵਿਟੀਜ਼ ਆਪਣੇ ਮਨ ਤੇ ਪਾਲਦੇ ਹਾਂ ਤੇ ਸਾਡਾ ਦਿਮਾਗ ਪਰੇਸ਼ਾਨ ਰਹਿਣ ਲੱਗ ਜਾਂਦਾ, ਤੇ ਜਿਹੜੀ ਸਲੀਪ ਹੈ ਉਹ ਇੱਕ ਇੰਪੋਰਟੈਂਟ ਹਿੱਸਾ ਜਿਹੜਾ ਕਿ ਸਾਡੇ ਮਨ ਨੂੰ ਸ਼ਾਂਤੀ ਦਿੰਦਾ ਕਿਉਂਕਿ ਉਸ ਵੇਲੇ ਅਸੀਂ ਸੋਚ ਨਹੀਂ ਰਹੇ ਹੁੰਦੇ ਤੇ ਜੇ ਆਪਾਂ ਆਪਣੇ ਪ੍ਰੋਸੈਸਰ ਨੂੰ ਆਪਣੀ ਸੀਪੀਯੂ ਨੂੰ ਸਹੀ ਤਰ੍ਹਾਂ ਯੂਜ਼ ਨਹੀਂ ਕਰਦੇ ਤੇ ਉਹਨੂੰ ਸੌਣ ਨਹੀਂ ਦਿੰਦੇ ਤਾਂ ਹੌਲੀ ਹੌਲੀ ਸਾਡੀ ਐਂਗਜ਼ਾਇਟੀ ਸਾਡੀ ਡਿਪਰੈਸ਼ਨ ਵਧਣੀ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਸਾਨੂੰ ਡਾਕਟਰ ਕੋਲ ਸਾਈਕੈਟ੍ਰਿਕ ਟ੍ਰੀਟਮੈਂਟ ਵਾਸਤੇ ਜਾਣਾ ਪੈਂਦਾ। ਇਸ ਕਰਕੇ 8 hours ਆਫ ਸਲੀਪ ਮਿਨੀਮਮ ਗੁੱਡ ਸਲੀਪ ਹੋਣੀ ਚਾਹੀਦੀ ਹੈ ਤੇ ਜੇ ਬੰਦਾ ਰੈਸਟਫੁਲ ਫੀਲ ਕਰਦਾ ਗੁੱਡ ਇਨਫ, ਜੇ 6 ਘੰਟੇ ਨਾਲ ਰੈਸਟਫੁਲ ਫੀਲ ਕਰਦਾ ਗੁੱਡ ਇਨਫ, ਜੇ 10 ਘੰਟੇ ਨਾਲ ਕਰਦਾ ਗੁੱਡ ਇਨਫ, ਐਟਲੀਸਟ ਮੈਂ ਐਵਰੇਜ ਕਹਿੰਦਾ ਵੀ 8 ਘੰਟੇ ਸਲੀਪ ਹੋਣੀ ਚਾਹੀਦੀ ਹੈ। ਜੀ ਬਿਲਕੁਲ ਜੀ, ਦਿਲ ਦੀ ਗੱਲ ਜੇ ਅਸੀਂ ਕਰੀਏ ਅੱਜ ਦੇ ਜ਼ਮਾਨੇ ਦੇ ਵਿੱਚ ਹਾਰਟ ਪ੍ਰੋਬਲਮਸ ਬਹੁਤ ਹੀ ਜ਼ਿਆਦਾ ਕਾਮਨ ਹੋ ਚੁੱਕੀਆਂ ਨੇ, ਸੋ ਸਾਡਾ ਜਵਾਨ ਦਿਲ ਜਿਹੜਾ ਹੈ ਉਹ ਬਹੁਤ ਹੀ ਜ਼ਿਆਦਾ ਇਸ ਵੇਲੇ ਪ੍ਰੋਬਲਮਸ ਵਿੱਚ ਹੈ, ਜੋਖਿਮ ਦੇ ਵਿੱਚ ਹੈ। ਇੱਕ ਤਾਂ ਉਹਨੂੰ ਵੈਸੇ ਹੀ ਬੜੀਆਂ ਪ੍ਰੋਬਲਮਸ ਨੇ, 36,000 ਪ੍ਰੋਬਲਮਸ ਨੇ, ਉੱਪਰੋਂ ਜਿਹੜੀਆਂ ਡਿਸੀਜ਼ ਨੇ ਉਹ ਆ ਕੇ ਘੇਰ ਲੈਂਦੀਆਂ ਨੇ, ਕੀ ਉਹ ਰੀਜ਼ਨ ਨੇ ਐਂਡ ਕਿਵੇਂ ਅਸੀਂ ਉਹਨੂੰ ਪ੍ਰੀਵੈਂਟ ਕਰ ਸਕਦੇ ਹਾਂ? ਆਰ ਹਾਰਟ ਇਜ਼ ਵੈਰੀ, ਇਟ ਸ਼ੁੱਡ ਬੀ ਹੈਲਦੀ ਔਰ ਬਹੁਤ ਇੰਪੋਰਟੈਂਟ ਹੈਗਾ ਸਾਡੇ ਲਈ, ਔਰ ਸਾਡੀ ਮਸ਼ੀਨਰੀ ਹੀ ਇਹਦੇ 'ਤੇ ਡਿਪੈਂਡ ਕਰਦੀ ਪੂਰੀ ਬੋਡੀ ਦੀ ਓਵਰਆਲ, ਸੋ ਕਿਵੇਂ ਆਪਣੇ ਹਾਰਟ ਨੂੰ ਹੈਲਦੀ ਰੱਖੀਏ? ਹਾਰਟ ਦੀ ਹੈਲਥ ਵਾਸਤੇ ਜੀ ਜਿਹੜਾ ਇੰਪੋਰਟੈਂਟ ਕੰਪੋਨੈਂਟ ਸਟ੍ਰੈਸ ਹੈ, ਦੂਜਾ ਫਿਜ਼ੀਕਲ ਐਕਸਰਸਾਈਜ਼ ਹੈ, ਤੀਜਾ ਬਾਡੀ ਵੇਟ ਹੈ। ਜੇ ਆਪਾਂ ਆਪਣਾ ਬਾਡੀ ਵੇਟ ਐਪਰੋਪ੍ਰੀਏਟ ਰੱਖਦੇ ਹਾਂ ਤੇ ਫਿਰ ਇੱਕ ਹੈਲਦੀ ਰੂਟੀਨ ਸਿੰਪਲ 30 minutes ਐਕਸਰਸਾਈਜ਼ ਫੋਰ 5 days a week ਕਰਦੇ ਹਾਂ ਤੇ ਫਾਈਨਲੀ ਜੇ ਸਟ੍ਰੈਸ ਤੋਂ ਦੂਰ ਰਹਿੰਦੇ ਹਾਂ, ਐਂਡ ਸਟ੍ਰੈਸ ਇਜ਼ ਵੈਰੀ ਇੰਪੋਰਟੈਂਟ ਕੰਪੋਨੈਂਟ ਜਿਹਦਾ ਹਾਲੇ ਤੱਕ ਮਤਲਬ ਵੀ ਡੋਂਟ ਹੈਵ ਐਬਸੋਲੂਟ ਇੰਡੀਕੇਟਰ ਵੀ ਹਾਂ ਯਾਰ ਕਿੰਨਾ ਸਟ੍ਰੈਸ ਤੇ ਕਿੰਨਾ, ਹੈ ਨਾ। ਜੇ ਆਪਾਂ ਤਿੰਨ ਚੀਜ਼ਾਂ ਨੂੰ ਜੇ ਕੰਟਰੋਲ ਕਰਦੇ ਹਾਂ ਤੇ ਸਾਡਾ ਹਾਰਟ ਹੈਲਦੀ ਰਹਿਣਾ ਚਾਹੀਦਾ ਹੈ, ਹੈ ਨਾ। ਉਹ ਤੋਂ ਬਾਅਦ ਜੇ ਫੈਮਿਲੀ ਹਿਸਟਰੀ ਹੈਗੀ ਹੈ ਸਾਡੀ ਹਾਰਟ ਅਟੈਕ ਦੀ ਤੇ ਆਪਾਂ ਨੂੰ ਆਪਣਾ ਕੋਲੈਸਟਰੋਲ ਲੈਵਲ ਚੈੱਕ ਕਰਨਾ ਚਾਹੀਦਾ ਹੈਗਾ ਤੇ ਆਪਾਂ ਨੂੰ ਔਨ ਅ ਰੈਗੂਲਰ ਬੇਸਿਸ ਐਵਰੀ ਈਅਰ, ਹੈ ਨਾ, ECG ਤੇ ਟ੍ਰੈਡਮਿਲ ਟੈਸਟ ਆਫਟਰ 40 ਕਰਵਾਉਂਦੇ ਰਹਿਣਾ ਚਾਹੀਦਾ ਤਾਂ ਕਿ ਆਪਾਂ ਦੇਖ ਸਕੀਏ ਵੀ ਜਦੋਂ ਆਪਣੇ ਹਾਰਟ ਤੇ ਬੋਝ ਪਿਆ, ਜਦੋਂ ਸਾਨੂੰ TMT ਉੱਤੇ ਭਜਾਇਆ ਗਿਆ ਤੇ ਸਾਡਾ ਹਾਰਟ ਜੇ ਸਹਿ ਗਿਆ ਤੇ ਆਪਾਂ ਹੈਲਦੀ ਰਹੇ ਤਾਂ ਇਹਦਾ ਮਤਲਬ ਸਾਡਾ ਹਾਰਟ ਹੈਲਦੀ ਫੰਕਸ਼ਨਿੰਗ 'ਚ ਹੈ। ਤੇ 40 ਦੇ ਬਾਅਦ ਮੇਰੇ ਹਿਸਾਬ ਨਾਲ ਹਰ ਬੰਦੇ ਨੂੰ ਆਪਣੇ ਹਾਰਟ ਦੇ ਵੱਲ ਧਿਆਨ ਦੇਣਾ ਚਾਹੀਦਾ। ਜੇ ਹਾਈਪਰਟੈਂਸ਼ਨ ਹੈ, ਜੇ ਕਾਰਡੀ ਵਾਸਕੁਲਰ ਰਿਸਕ ਹੈ, ਮਤਲਬ ਹਾਰਟ ਦਾ ਪਹਿਲਾਂ ਵੀ ਫੈਮਿਲੀ ਹਿਸਟਰੀ ਹੈ, ਕੋਲੈਸਟ੍ਰੋਲ ਜ਼ਿਆਦਾ ਹੈ, ਹਾਈਪਰ BP ਜ਼ਿਆਦਾ ਹੈ, ਇਹਨਾਂ ਚੀਜ਼ਾਂ ਦੀ ਜੇ ਪੁਰਾਣੀ ਦਿੱਕਤ ਹੈਗੀ ਹੈ ਤੇ ਆਪਾਂ ਨੂੰ ਸਮਝ ਲੈਣਾ ਚਾਹੀਦਾ ਸਾਡਾ ਰਿਸਕ ਜ਼ਿਆਦਾ ਹੈ ਤੇ ਉਹਦੇ ਅਕੋਰਡਿੰਗਲੀ ਡਾਕਟਰ ਨਾਲ ਸਲਾਹ ਕਰਕੇ ਆਪਣੇ ਹਾਰਟ ਦਾ ਬੈਟਰ ਕੇਅਰ ਕਰਨਾ ਚਾਹੀਦਾ। ਬਿਲਕੁਲ ਜੀ, ਮੈਂ ਹੁਣ ਆਉਂਗੀ ਡਾਕਟਰ ਸੋਨੀਆ ਦੇ ਕੋਲ, ਪਰ ਇੱਕ ਗਾਣੇ ਦੀ ਬ੍ਰੇਕ ਤੋਂ ਬਾਅਦ, ਐਂਡ ਆਈ ਵਿਲ ਆਸਕ ਹਰ ਕਿ ਜੋ ਪ੍ਰੈਗਨੈਂਟ ਲੇਡੀਜ਼ ਨੇ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਆਪਣਾ ਖਿਆਲ ਕਿਵੇਂ ਰੱਖਣਾ ਹੋਏਗਾ, ਐਂਡ ਬਾਕੀ ਜਿਹੜੇ ਫੈਮਿਲੀ ਮੈਂਬਰਸ ਨੇ ਔਰ ਕੀ ਕੰਪਲੀਕੇਸ਼ਨਸ ਆ ਸਕਦੀਆਂ ਨੇ ਪ੍ਰੈਗਨੈਂਟ ਲੇਡੀ ਨੂੰ ਥਰੂ ਆਊਟ ਪ੍ਰੈਗਨੈਂਸੀ, ਪੂਰੇ 9 ਮਹੀਨੇ ਕਿਵੇਂ ਆਪਣਾ ਖਿਆਲ ਰੱਖਣਾ ਚਾਹੀਦਾ, ਕੀ ਡਾਇਟ ਪਲਾਨ ਹੋਣੀਆਂ ਚਾਹੀਦੀਆਂ ਜੋ ਉਹਦੇ ਅਤੇ ਉਹਦੇ ਹੋਣ ਵਾਲੇ ਬੱਚੇ ਦੇ ਲਈ ਫਾਇਦੇਮੰਦ ਹੋਣ, ਇਹ ਸਾਰੀਆਂ ਗੱਲਾਂ ਹੋਣਗੀਆਂ ਗਾਣੇ ਤੋਂ ਬਾਅਦ। ਸਟੇ ਟਿਊਨਡ। ਅੱਜ ਚੂਰੀ ਕੁੱਟੀ ਰਹਿ ਗਈ, ਓਏ ਨਾਮ ਲੈ ਕੇ ਤੋਲਦਾ ਹੈਰ ਪਾਕਾਗ ਨਾਮ ਨੇਰੇ ਉੱਤੇ ਬੋਲਦਾ, ਹੈਰ ਪਾਕਾਗ ਨਾਮ ਨੇਰੇ ਉੱਤੇ ਬੋਲਦਾ। ਕਦੇ ਕੱਚੀ ਕੰਧ ਤੇ ਲਕੀਰਾਂ ਪਈ ਬਾਨੀਆਂ,
कदे पच्ची पच्ची मैं बरूह वाल जानी कदे पच्ची पच्ची मैं बरूह वाल जानी कदे दिल पिपली दे कदे दिल पिपली दे ओए पत्ते वांग डोलता हाय रब्बा कागना बनेरे उते बोलदा हाय रब्बा कागना बनेरे उते बोलदा कॉम्प्लीकेटड चीज़ है, बहुत सारिया कॉम्प्लीकेशन आदियां ने ड्यूरिंग प्रेगनेंसी और फीमेल के अपने ही अपनी और बॉडी के मुताबिक बहुत सारिया कॉम्प्लीकेशन भी होंगे ने। सो डॉक्टर सोनिया वेलकम बैक। हाँ जी जी मैम, पहला तो यह दसो कि जिस वेले औरत एक नवी जान जन्म देने वाली है उस वेले उन्हों अपना ख्याल किवें रखना चाहिए, बिकॉज उसके बहुत सारिया जिम्मेवारियां ने। जे वो वर्किंग है तो उसका वर्कलोड भी दुगना हो जाता है, ये नहीं कि घर आउंदिया नूं उसके लिए कोई पानी लैके खड़ा है जिवें आम तौर पर बंदियां लई इदां हुंदा है। सो इन चीज़ों डील करदियां होया वर्क फ्रंट भी है, घर का फ्रंट भी है, एक नन्ही जी जान भी उसके अंदर है, किवें अपने आप नूं सांभे, किवें अपनी डाइट का ख्याल रखे जी। प्रेगनेंसी इज अ ब्यूटीफुल थिंग एक्चुअली, एंड जिहड़े ये 9 महीने ने ये लेडी नूं पूरा इंजॉय करना चाहिए, ये टाइम नूं बहुत ही प्रेशियस टाइम हैगा उन्हां दी लाइफ दा, एंड इस विच फैमिली नूं पूरा उन्हां दी सपोर्ट करनी चाहिए है। डाइट प्लेज अ वेरी इंपॉर्टेंट रोल ताकि बच्चा भी हेल्दी रहे ते मदर भी हेल्दी रहे, शी शुड बी फिट इनफ टू टेक केयर ऑफ द बेबी। तो अपनी डाइट विच फ्रूट्स वेजिटेबल्स कर्ड मिल्क ये सारा कुछ प्रोटीन दे अच्छे सोर्स जिवें कि दही होगी दालां हो गई ये जरूर लेनी चाहिए ने। ते जिवें ही प्रेगनेंसी जिवें लेडी कंसीव करदी है शी शुड बी केयरफुल कि हां जी किते जिथे एक्सरे हुंदे ने उथे नहीं जाना चाहिदा, कोई जिवें कोई बहुत ही बीमार है कोल्ड कॉफ जिवें आम नॉर्मल फ्लू जिवें चले हुए ने
ਉੱਥੇ ਨਾ ਜਾਵੇ, ਆਪਣੀ ਡਾਇਟ ਦਾ ਜਿੰਨਾ ਕੁ ਇਨੀਸ਼ਲੀ ਫਸਟ 3 ਮੰਥਸ ਆਪਣੇ ਆਪ ਨੂੰ ਫੋਰਸ ਨਾ ਕਰੇ, ਜਿੰਨਾ ਕੁ ਖਾ ਸਕਦੇ ਨੇ ਉਹਨਾਂ ਕੁ ਖਾਣ ਤੇ ਆਪਣਾ ਖਿਆਲ ਰੱਖਣ ਹਰ ਚੀਜ਼ ਨੂੰ, ਜਿਵੇਂ ਸਟ੍ਰੈਸ ਹੋ ਗਿਆ, ਟਰੈਵਲਿੰਗ ਹੋ ਗਈ, ਇਹ ਥੋੜਾ ਜਿਹਾ ਇਨੀਸ਼ਲੀ ਫਸਟ 3 ਮੰਥਸ ਚ ਸਾਨੂੰ ਅਵੋਇਡ ਕਰਨਾ ਚਾਹੀਦਾ ਹੈਗਾ। ਤੇ ਮੋਸਟ ਇੰਪੋਰਟੈਂਟ ਹੈਗਾ ਆਪਣਾ ਚੈੱਕਅਪ ਰੈਗੂਲਰਲੀ ਕਰਾਉਣ, ਤਾਂ ਕਿ ਜੇ ਕਿਸੇ ਵੀ ਟਾਈਮ ਚ ਡਿਊਰਿੰਗ ਦਾ ਪੀਰੀਅਡ ਆਫ 9 ਮੰਥਸ ਕਦੇ ਵੀ ਕੋਈ ਕੰਪਲੀਕੇਸ਼ਨ ਅਰਾਈਜ਼ ਹੁੰਦੀ ਹੈ, ਜਾਂ ਬਲੱਡ ਪ੍ਰੈਸ਼ਰ ਹੁੰਦਾ ਹੈਗਾ, ਜਾਂ ਸ਼ੂਗਰ ਦੀ ਤਕਲੀਫ ਹੁੰਦੀ ਹੈ, ਤਾਂ ਉਹਨੂੰ ਛੇਤੀ ਤੋਂ ਛੇਤੀ ਆਪਾਂ ਡਿਟੈਕਟ ਕਰੀਏ, ਉਹਨੂੰ ਡਾਇਗਨੋਸ ਕਰੀਏ ਤੇ ਉਹਦਾ ਟ੍ਰੀਟਮੈਂਟ ਸ਼ੁਰੂ ਕਰੀਏ। ਸੈਕਿੰਡਲੀ, ਲੇਡੀ, ਪ੍ਰੈਗਨੈਂਟ ਲੇਡੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜਸਟ ਟੂ ਮੇਕ ਸ਼ੋਰ ਕਿ ਬੇਬੀ ਜਿਹੜਾ ਹੈਗਾ ਉਹ ਬਿਲਕੁਲ ਸਹੀ ਹੈਗਾ, ਬੇਬੀ ਦੀ ਮੂਵਮੈਂਟ ਠੀਕ ਹੈਗੀ ਹੈ, ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਾ ਹੋਵੇ, ਤੇ ਕੋਈ ਵੀ ਐਮਰਜੈਂਸੀ ਹੋਵੇ ਉਹਨੂੰ ਇਗਨੋਰ ਨਹੀਂ ਕਰਨਾ, ਉਹਨੂੰ ਇਮੀਡੀਏਟਲੀ ਐਡਰੈਸ ਕਰਨਾ ਹੈਗਾ, ਆਪਣੇ ਆਪ ਨੂੰ ਬਿਲਕੁਲ ਸ਼ੋਰ ਕਰਨਾ ਹੈਗਾ ਕਿ ਹਾਂਜੀ ਬੇਬੀ ਬਿਲਕੁਲ ਪਰਫੈਕਟਲੀ ਠੀਕ ਹੈਗਾ। ਤੇ ਆਪਣੇ ਜਿੰਨੇ ਵੀ ਸਪਲੀਮੈਂਟਸ ਹੈਗੇ ਆ ਆਇਰਨ ਦੇ, ਕੈਲਸ਼ੀਅਮ ਦੇ, ਉਹ ਬਿਲਕੁਲ ਟਾਈਮ ਟੂ ਟਾਈਮ ਲੈਣੇ ਚਾਹੀਦੇ ਆ। ਤੇ ਸੈਕਿੰਡਲੀ, ਮੋਸਟ ਇੰਪੋਰਟੈਂਟ ਮੈਨੂੰ ਲੱਗਦਾ ਹੈਗਾ ਕਿ ਪ੍ਰੈਗਨੈਂਸੀ, ਡਿਊਰਿੰਗ ਪ੍ਰੈਗਨੈਂਸੀ ਐਂਡ ਚਾਈਲਡ ਬਰਥ, ਜਿਹੜੀ ਫੈਮਿਲੀ ਹੈਗੀ ਆ, ਹਸਬੈਂਡ ਹੈਗੇ, ਇਨ ਲੋਜ਼ ਹੈਗੇ, ਪੇਰੈਂਟਸ ਹੈਗੇ, ਉਹਨਾਂ ਦੀ ਸਪੋਰਟ ਹੋਣੀ ਬਹੁਤ ਜ਼ਰੂਰੀ ਹੈਗੀ ਹੈ, ਕਿਉਂਕਿ ਲੇਡੀਜ਼ 'ਚ ਬਹੁਤ ਹੀ ਹਾਰਮੋਨਲ ਚੇਂਜਸ ਹੋ ਜਾਂਦੇ ਨੇ, ਮੂਡ ਸਵਿੰਗਸ ਬਹੁਤ ਜ਼ਿਆਦਾ ਹੁੰਦੇ ਨੇ, ਐਂਡ ਸ਼ੀ ਇਜ਼ ਨੋਟ ਅਵੇਅਰ ਆਫ ਆਲ ਦੋਸ ਥਿੰਗਸ, ਉਹਨਾਂ ਦੀ ਬੋਡੀ 'ਚ ਫਸਟ ਟਾਈਮ ਇੱਦਾਂ ਚੇਂਜਸ ਹੋ ਰਹੇ ਨੇ, ਤਾਂ ਉਸ ਵਿੱਚ ਪੇਰੈਂਟਸ ਦੀ, ਫੈਮਿਲੀ ਦੀ ਸਪੋਰਟ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ। ਤੇ ਆਮ ਤੌਰ 'ਤੇ ਹੈਲਦੀ ਖਾਣਾ ਖਾਓ, ਤੁਸੀਂ ਵਾਕ ਕਰੋ, ਐਕਸਰਸਾਈਜ਼ ਕਰੋ, ਐਂਡ ਯੋਗਾ ਕਰ ਸਕਦੇ ਹੋ ਜਸਟ ਟੂ ਮੇਕ ਸ਼ੋਰ ਕਿ ਤੁਸੀਂ ਰਿਲੈਕਸਡ ਹੋ, ਐਂਡ ਮੋਸਟ ਆਫ ਦ ਟਾਈਮ ਪੂਰੇ 9 ਮੰਥ ਬਹੁਤ ਵਧੀਆ ਨਿਕਲ ਜਾਂਦੇ ਨੇ। ਬਹੁਤ ਜਦੋਂ ਲੱਗਦਾ ਹੈਗਾ ਕਿ ਹਾਂਜੀ ਕੋਈ ਕੰਪਲੀਕੇਸ਼ਨ ਆ ਰਹੀ ਹੈ, ਕੋਈ ਬੇਬੀ ਤੋਂ ਰਿਲੇਟਡ, ਪ੍ਲੇਸੈਂਟਾ ਰਿਲੇਟਡ, ਜਾਂ ਮੈਟਰਨਲ ਕੋਈ ਬਲੱਡ ਪ੍ਰੈਸ਼ਰ, ਸ਼ੂਗਰ ਦੀ ਕੋਈ ਤਕਲੀਫ ਆ ਰਹੀ ਹੈ, ਉਹਨੂੰ ਪ੍ਰੋਪਰਲੀ ਐਡਰੈਸ ਕਰੋ, ਐਂਡ ਇਸ ਆਪਣੇ ਪੂਰੇ 9 ਮੰਥਸ ਨੂੰ ਆਰਾਮ ਨਾਲ ਅੱਛੀ ਤਰ੍ਹਾਂ ਇੰਜੋਏ ਕਰੋ, ਤਾਂ ਕਿ ਆਪਾਂ ਇੱਕ ਹੈਲਦੀ ਮਦਰ ਤੇ ਇੱਕ ਹੈਲਦੀ ਬੇਬੀ ਲੈ ਕੇ ਆਈਏ। ਬਿਲਕੁਲ ਜੀ, ਜੇ ਅਸੀਂ ਨੋਰਮਲੀ ਲੇਡੀਜ਼ ਦੀ ਗੱਲ ਕਰੀਏ ਤੇ ਨੋਰਮਲ ਲੇਡੀਜ਼ ਨੂੰ ਕੀ ਪ੍ਰੋਬਲਮਸ ਆਉਂਦੀਆਂ ਨੇ, ਔਰ ਉਹਨਾਂ ਪ੍ਰੋਬਲਮਸ ਦਾ ਕੀ ਹੱਲ ਹੈ, ਸਪੈਸ਼ਲੀ ਸਕਿਨ ਵੱਲ ਮੈਂ ਜਾਣਾ ਚਾਹੂੰਗੀ ਕਿਉਂਕਿ ਸਕਿਨ ਬਹੁਤ ਇੰਪੋਰਟੈਂਟ ਹੈ ਨਾ, ਐਲੀਮੈਂਟ ਹੈ ਸਾਡੀ ਬੋਡੀ ਦਾ, ਸੋ ਉਹ ਕਿਵੇਂ ਹੋਣਾ ਚਾਹੀਦਾ, ਉਹਦਾ ਖਿਆਲ ਕਿਵੇਂ ਰੱਖਣਾ ਚਾਹੀਦਾ ਜੀ? ਦੇਖੋ, ਵਿਮੈਨ ਇਨ ਜਨਰਲ ਬਹੁਤ ਹੀ ਕੌਨਸ਼ੀਅਸ ਹੁੰਦੇ ਨੇ ਆਪਣੀ ਸਕਿਨ ਨੂੰ ਲੈ ਕੇ, ਆਪਣੇ ਵੇਟ ਨੂੰ ਲੈ ਕੇ, ਠੀਕ ਹੈ, ਤੇ ਹੋਣਾ ਵੀ ਚਾਹੀਦਾ, ਆਫਕੋਰਸ ਯੂ ਨੋ ਵਿਮੈਨ ਆਰ ਵਿਮੈਨ। ਤੇ ਮੈਨੂੰ ਲੱਗਦਾ ਹੈਗਾ ਡਾਇਟ ਤੇ ਸਲੀਪ, ਜਿਵੇਂ ਡਾਕਟਰ ਸਾਹਿਬ ਨੇ ਪਹਿਲਾਂ ਵੀ ਦੱਸਿਆ ਕਿ ਡਾਇਟ ਇਜ਼ ਵੈਰੀ ਇੰਪੋਰਟੈਂਟ ਹੈਲਦੀ ਸਕਿਨ ਵਾਸਤੇ, ਜਾਂ ਹੈਲਦੀ ਨੇਲਸ ਵਾਸਤੇ, ਜਾਂ ਫਿਰ ਇੱਕ ਗੁੱਡ ਬੋਡੀ ਫਿਜ਼ੀਕ ਵਾਸਤੇ ਤੁਹਾਡੀ ਡਾਇਟ ਬਹੁਤ ਪ੍ਰੋਪਰ ਹੋਣੀ ਚਾਹੀਦੀ ਹੈ। ਡਾਇਟ ਮੇਕ ਲਾਈਕ 70% ਜਿਹੜਾ ਰੋਲ ਹੈਗਾ ਨਾ, ਉਹ ਤੁਹਾਡੀ ਡਾਇਟ ਦਾ ਹੈਗਾ। ਜੇ ਤੁਸੀਂ ਹੈਲਦੀ ਕਾਰਬੋਹਾਈਡਰੇਟ ਤੇ ਹੈਲਦੀ ਪ੍ਰੋਟੀਨਸ ਲੈ ਰਹੇ ਹੋ, ਰੈਗੂਲਰ ਐਕਸਰਸਾਈਜ਼ ਕਰ ਰਹੇ ਹੋ, ਤੇ ਵੈਸਕੂਲਰ ਲੈਵਲ ਤੇ, ਵੈਸਲਸ, ਬਲੱਡ ਵੈਸਲਸ ਦੇ ਲੈਵਲ ਤੇ ਤੁਹਾਡੀ ਜਿਹੜੀ ਹੈਗੀ ਹੈ ਨਾ, ਹੈਲਦੀ ਇੰਟੀਗ੍ਰਿਟੀ ਹੈਲਥ ਬਣੀ ਰਹਿੰਦੀ ਹੈਗੀ ਹੈ, ਤੋ ਦੈਟ ਟੇਕਸ ਯੂ ਅ ਲੋਂਗ ਵੇ, ਤਾਂ ਕਿ ਯੂ ਏਜ ਬਿਊਟੀਫੁਲੀ, ਤੁਹਾਡੀ ਸਕਿਨ ਥਿਨਿੰਗ ਨਹੀਂ ਹੁੰਦੀ, ਐਂਡ ਝੂਰੀਆਂ ਨਹੀਂ ਆਉਂਦੀਆਂ, ਐਂਡ ਫੋਟੋ ਸੈਂਸਿਟੀਵਿਟੀ ਥੋੜੀ ਜਿਹੀ ਘੱਟ ਜਾਂਦੀ ਹੈਗੀ ਹੈ। ਤਾਂ ਇਹਦੇ ਨਾਲ ਅਲੋਂਗ ਵਿਦ ਦਿਸ, ਜੇ ਤੁਸੀਂ ਜੋ ਵੀ ਕਮੀ ਹੈਗੀ ਹੈ, ਜੇ ਵਿਟਾਮਿਨ ਡੀ ਦੀ ਕਮੀ ਹੈਗੀ ਹੈ ਉਹਨੂੰ ਪੂਰਾ ਕਰੋ, ਜੇ ਕੈਲਸ਼ੀਅਮ ਲੱਗਦਾ ਹੈਗਾ ਕਿ ਘੱਟ ਹੈਗਾ ਉਹਦਾ ਰੈਗੂਲਰਲੀ ਇਨਟੇਕ ਲਓ, ਆਪਣੇ ਆਇਰਨ ਬਿਲਕੁਲ ਲੇਡੀਜ਼ ਦਾ ਬਿਲਕੁਲ ਸਹੀ ਹੋਣਾ ਚਾਹੀਦਾ, ਤੇ ਮੇਕ ਸ਼ੋਰ ਕਿ ਆਪਣੀ ਡਾਇਟ 'ਚ ਤੁਸੀਂ ਫਰੂਟਸ ਪ੍ਰੋਪਰਲੀ ਰੈਗੂਲਰਲੀ ਇੰਕਲੂਡ ਕਰ ਰਹੇ ਹੋ, ਤੇ ਐਂਡ ਸਟੇ ਹਾਈਡਰੇਟਡ, ਬਿਕੋਜ਼ ਸਕਿਨ ਕੇਅਰ, ਬੋਡੀ ਕੇਅਰ, ਅਗੇਨ ਮਤਲਬ ਫਸਟ ਪੁਆਇੰਟ ਇਜ਼ ਯੋਰ ਡਾਇਟ ਐਂਡ ਯੋਰ ਐਕਸਰਸਾਈਜ਼। ਜੀ, ਹਾਰਮੋਨਲ ਚੇਂਜਸ ਦੀ ਗੱਲ ਕਰਾਂ ਤਾਂ ਫੀਮੇਲ ਦੇ ਵਿੱਚ ਹਾਰਮੋਨਲ ਚੇਂਜਸ ਬਹੁਤ ਵੱਡਾ ਇਫੈਕਟ ਪਾਉਂਦੇ, ਸਪੈਸ਼ਲੀ ਏਜ ਜਦੋਂ ਹੁੰਦੀ ਜਾਂਦੀ ਹੈ, ਆਫਟਰ 40s ਤੁਸੀਂ ਕਹਿ ਲਓ ਜਾਂ ਕਿਵੇਂ ਵੀ, ਸੋ 40s ਐਂਡ 50s ਉਹ ਜਿਹੜਾ ਟਾਈਮ ਹੁੰਦਾ ਹੈ ਉਹ ਫੀਮੇਲ ਦੇ ਲਈ ਬੜਾ ਕ੍ਰੂਸ਼ੀਅਲ ਜਿਹਾ ਟਾਈਮ ਹੁੰਦਾ ਹੈ, ਮੋਨੋਪੌਜ਼ ਐਂਡ ਕੈਲਸ਼ੀਅਮ ਵੀ ਆਫਟਰ ਆਲ ਹੌਲੀ ਹੌਲੀ ਘੱਟਦਾ ਜਾਂਦਾ ਹੈ, ਬੋਡੀ ਦੇ ਵਿੱਚ ਹੋਰ ਵੀ ਕੰਪਲੀਕੇਸ਼ਨ ਜਿਹੜੀਆਂ ਨੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਹਾਊ ਟੂ ਡੀਲ ਵਿਦ ਦੈਟ? ਦੇਖੋ, ਆਫਟਰ 40-45 ਐਕਚੁਅਲੀ ਅਸੀਂ ਪੈਰੀਮੈਨੋਪੌਜ਼ਲ ਏਜ ਗਰੁੱਪ ਕਹਿ ਦਿੰਦੇ ਨੇ, ਜਿਸ 'ਚ ਬੋਡੀ ਚ ਹਾਰਮੋਨਲ ਚੇਂਜਸ ਹੋ ਰਹੇ ਹੁੰਦੇ ਨੇ, ਹੋਟ ਫਲੈਸ਼ਿਸ ਬਹੁਤ ਕਾਮਨ ਨੇ, ਸੈਕਿੰਡਲੀ ਮੈਂਸਟਰਲ ਇਰੈਗੂਲੈਰਿਟੀਜ ਸ਼ੁਰੂ ਹੋ ਜਾਂਦੀਆਂ ਨੇ, ਕਦੇ ਕਦੇ ਬਹੁਤ ਹੈਵੀ ਬਲੀਡਿੰਗ ਹੁੰਦੀ ਹੈ, ਬਲੀਡਿੰਗ ਪੈਟਰਨਸ ਚੇਂਜ ਹੋ ਜਾਂਦੇ ਨੇ, ਤੇ ਇਸ ਵਿੱਚ ਅਗੇਨ ਕੰਸਲਟ ਯੋਰ ਡਾਕਟਰ ਐਜ਼ ਅਰਲੀ ਐਜ਼ ਪੋਸੀਬਲ। ਸੈਕਿੰਡਲੀ, ਡਾਇਟ, ਅਗੇਨ ਡਾਇਟ ਪਲੇਜ਼ ਅ ਵੈਰੀ ਇੰਪੋਰਟੈਂਟ ਰੋਲ, ਆਪਣੀ ਡਾਇਟ ਦਾ ਧਿਆਨ ਰੱਖੋ,
ਤੇ ਜਿਵੇਂ ਜਿਵੇਂ ਏਜ 45-50 ਦੇ ਅਰਾਊਂਡ ਹੋ ਜਾਂਦੀ ਹੈਗੀ ਹੈ ਤਾਂ ਬੋਨ ਹੈਲਥ ਸਾਡੀ ਡਿਟੀਰੋਰੇਟ ਹੋਣਾ ਸ਼ੁਰੂ ਹੋ ਜਾਂਦੀ ਹੈ, ਬੋਨ ਸਾਡੇ ਵੀਕ ਹੋਣੇ ਸ਼ੁਰੂ ਹੋ ਜਾਂਦੇ। ਮੋਸਟ ਆਫ ਦੇ ਵਿਮੈਨ ਅਰਾਊਂਡ 45-50 ਉਹਨਾਂ ਦੀ ਚੀਫ ਕੰਪਲੇਂਟ ਇਹ ਹੁੰਦੀ ਹੈ ਕਿ ਲੱਤਾਂ 'ਚ ਬਹੁਤ ਦਰਦ ਹੋ ਰਹੀ ਹੈ, ਥੋੜੀ ਦੇਰ ਖੜੇ ਹੁੰਦੇ ਕਿਚਨ 'ਚ ਤਾਂ ਬਹੁਤ ਥਕਾਵਟ ਹੋ ਜਾਂਦੀ ਹੈਗੀ ਹੈ, ਰਾਤ ਦੇ ਟਾਈਮ ਬਹੁਤ ਲੈਗ ਬਹੁਤ ਰੈਸਟਲੈਸ ਹੋ ਜਾਂਦੀਆਂ ਨੇ। ਤੇ ਇਹ ਜਿਹੜੇ ਚੇਂਜਸ ਨੇ ਇਹ ਹੋਣੇ ਹੀ ਹੋਣੇ ਨੇ। 45-50 ਇਜ਼ ਦਾ ਟ੍ਰਾਂਜ਼ੀਸ਼ਨ ਟਾਈਮ, ਤਾਂ ਆਪਣੀ ਡਾਇਟ ਦਾ ਧਿਆਨ ਰੱਖੋ ਐਂਡ ਜੋ ਵੀ ਤੁਹਾਨੂੰ ਸਪਲੀਮੈਂਟ ਦੀ ਜ਼ਰੂਰਤ ਹੈਗੀ ਹੈ, ਆਇਰਨ, ਕੈਲਸ਼ੀਅਮ, ਵਿਟਾਮਿਨ ਡੀ, ਇਹ ਆਪਣਾ ਬਿਲਕੁਲ ਪ੍ਰੋਪਰ ਰੱਖੋ, ਆਪਣਾ ਰੈਸਟ ਕਰੋ ਪ੍ਰੋਪਰਲੀ ਐਂਡ ਅਗੇਨ 7-8 ਆਵਰਸ ਆਫ ਸਲੀਪ ਐਂਡ 8-10 ਗਲਾਸਿਸ ਆਫ ਵਾਟਰ, ਇਹ ਮਤਲਬ ਇਹ ਰੈਗੂਲਰਲੀ ਤੁਸੀਂ ਫੋਲੋ ਕਰਨਾ ਹੀ ਕਰਨਾ ਹੈਗਾ। ਜੀ ਜੀ, ਜੇ ਬਜ਼ੁਰਗਾਂ ਦੀ ਗੱਲ ਕਰੀਏ, ਡਾਕਟਰ ਚੇਤਨ ਮਿੱਤਲ ਹੋਰਾਂ ਨੂੰ ਪੁੱਛਣਾ ਚਾਹੂੰਗੀ, ਘਰ ਦੇ ਵਿੱਚ ਬਜ਼ੁਰਗ ਵੀ ਹੁੰਦੇ ਆ, ਸੋ ਉਹ ਉਹਨਾਂ ਦਾ ਖਿਆਲ ਕਿਵੇਂ ਰੱਖਿਆ ਜਾਵੇ, ਉਹਨਾਂ ਨੂੰ ਕੀ ਕੀ ਪ੍ਰੋਬਲਮਸ ਆਉਂਦੀਆਂ ਨੇ ਔਰ ਉਹਨਾਂ ਪ੍ਰੋਬਲਮਸ ਤੋਂ ਤਾਂ ਕਿ ਉਹਨਾਂ ਦਾ ਜਿਹੜਾ ਬੁਢਾਪਾ ਹੈ ਉਹ ਚੰਗਾ ਗੁਜ਼ਰੇ, ਉਹਨਾਂ ਨੂੰ ਜ਼ਿਆਦਾ ਹੈਲਥ ਇਸ਼ੂਜ਼ ਨਾ ਹੋਣ, ਕਿਉਂਕਿ ਆਫਟਰ ਆਲ ਏਜਿੰਗ ਹੈ, ਏਜਿੰਗ ਫੈਕਟਰ ਦੇ ਨਾਲ ਬਾਡੀ ਦੇ ਵਿੱਚ ਪ੍ਰੋਬਲਮਸ ਆਉਣੀਆਂ ਹੀ ਆਉਣੀਆਂ। ਇਹਦੇ ਬਾਵਜੂਦ ਉਹ ਆਪਣੇ ਆਪ ਨੂੰ, ਕਿਉਂਕਿ ਅਸੀਂ ਬਹੁਤ ਵਾਰੀ ਸੁਣਦੇ ਹਾਂ ਕਿ 100 ਸਾਲਾਂ ਦੇ ਬਾਬੇ ਨੇ ਅੱਜ ਵੀ ਆਪਣੇ ਆਪ ਨੂੰ ਜਵਾਨ ਰੱਖਿਆ ਹੋਇਆ, ਉਹਨਾਂ ਨੇ ਅੱਜ ਵੀ ਆਪਣੀ ਡਾਇਟ ਦੇ ਨਾਲ ਆਪਣੀ ਐਕਸਰਸਾਈਜ਼ ਦੇ ਨਾਲ ਆਪਣੇ ਆਪ ਨੂੰ ਫਿੱਟ ਰੱਖਿਆ ਹੋਇਆ ਉਹਨਾਂ ਨੇ, ਔਰ ਜੇ ਅਸੀਂ ਜਰਮਨੀ ਜਾਂ ਯੂਰਪ ਦੀਆਂ ਕੰਟਰੀਜ਼ ਦੇ ਵਿੱਚ ਦੇਖੀਏ ਤਾਂ ਉਹ ਹਾਲੇ ਵੀ ਉਸੇ ਤਰ੍ਹਾਂ ਹੀ ਵਧੀਆ ਤਰੀਕੇ ਦੇ ਨਾਲ ਹੈਲਦੀ ਲਾਈਫ ਜੀ ਰਹੇ ਹੁੰਦੇ ਨੇ, ਤੁਰ ਫਿਰ ਰਹੇ ਹੁੰਦੇ ਨੇ, ਕੰਮ ਕਾਰ ਕਰ ਰਹੇ ਹੁੰਦੇ ਨੇ। ਸੋ ਇੰਡੀਆ ਦੇ ਵਿੱਚ ਨੋਰਮਲੀ ਕੀ ਹੈ, ਤੁਸੀਂ 60 ਤੋਂ ਬਾਅਦ, 50 ਤੋਂ ਬਾਅਦ ਗੋਡਿਆਂ ਦੀ ਸ਼ਿਕਾਇਤ ਲੈ ਕੇ ਬਹਿ ਜਾਂਦੇ ਹੋ, ਦੰਦਾਂ ਦੀ ਸ਼ਿਕਾਇਤ ਲੈ ਕੇ ਬਹਿ ਜਾਂਦੇ ਹੋ, ਉਹ ਵੀ ਬਹੁਤ ਸਾਰੇ ਹੈਲਥ ਇਸ਼ੂਜ਼ ਆਉਣੇ ਸ਼ੁਰੂ ਹੋ ਜਾਂਦੇ ਆ। ਸੋ ਉਸ ਅਵਸਥਾ ਦੇ ਵਿੱਚ ਕਿਵੇਂ ਆਪਣੇ ਆਪ ਨੂੰ ਹੈਲਦੀ ਰੱਖਿਆ ਜਾਵੇ? ਜੀ ਮੈਨੂੰ ਲੱਗਦਾ ਵੀ ਦੋ ਚੀਜ਼ਾਂ ਇੰਪੋਰਟੈਂਟ ਨੇ। ਇੱਕ ਤਾਂ ਸਾਡੇ ਨਾ ਪਾਪੂਲੇਸ਼ਨ 'ਚ ਵਰਕਿੰਗ ਟਾਈਮ ਜਿਹੜਾ ਕਿ 60 ਤੋਂ ਘੱਟ ਹੈ, ਉਹਦੇ ਵਿਚਕਾਰ ਸਟ੍ਰੈਸ ਲੈਵਲ ਬਹੁਤ ਜ਼ਿਆਦਾ ਹੈ, ਅਤੇ ਜਦੋਂ ਸਡਨਲੀ ਉਹ ਸਟ੍ਰੈਸ ਲੈਵਲ ਖਤਮ ਹੁੰਦਾ ਹੈ, ਯਾਨੀ ਕਿ ਬੰਦਾ ਰਿਟਾਇਰ ਹੁੰਦਾ ਹੈ ਜਾਂ ਫਿਰ ਕੰਮ ਨੂੰ ਛੱਡਦਾ ਹੈ, ਅਤੇ ਉਹ ਗਿਵ ਅਪ ਨਹੀਂ ਕਰ ਪਾਉਂਦਾ। ਮੈਨੂੰ ਲੱਗਦਾ ਵੀ ਜੇ ਮੈਂ ਪੈਸੇ ਕਮਾ ਨਹੀਂ ਰਿਹਾ ਜਾਂ ਕੰਮ ਨਹੀਂ ਕਰ ਰਿਹਾ ਤੇ ਸ਼ਾਇਦ ਮੈਂ ਉਨਾ ਯੂਸਫੁਲ ਟੂ ਸੋਸਾਇਟੀ ਨਹੀਂ ਹੈਗਾ, ਜਦਕਿ ਇਹ ਸੱਚ ਨਹੀਂ ਹੈਗਾ। ਜੇ ਆਪਾਂ ਯੰਗ ਏਜ ਤੋਂ ਹੀ ਆਪਣੀ ਬਾਡੀ ਦਾ ਥੋੜਾ ਖਿਆਲ ਰੱਖਿਆ ਹੋਵੇ ਤਾਂ ਸ਼ਾਇਦ ਓਲਡ ਏਜ ਆਸਾਨ ਹੋਵੇ। ਨੰਬਰ 2, ਜੇ ਆਪਾਂ ਇਹ ਸੋਚ ਕੇ ਚੱਲੀਏ ਵੀ ਓਲਡ ਏਜ ਇਜ਼ ਟੂ ਇੰਜੋਏ ਦੀ ਫਰੂਟਸ ਆਫ ਆਰ ਲੇਬਰ, ਯਾਨੀ ਕਿ ਜੋ ਆਪਾਂ ਮਿਹਨਤ ਕੀਤੀ ਪਿਛਲੇ ਇੰਨੇ ਸਾਲ, ਜੋ ਪੈਸਾ ਕਮਾਇਆ ਉਹਨੂੰ ਇੰਜੋਏ ਕਰਨ ਦਾ ਟਾਈਮ ਹੈ, ਤੇ ਸ਼ਾਇਦ ਓਲਡ ਏਜ ਆਸਾਨ ਹੋ ਜੇ। ਸਾਡੀ ਸੋਸਾਇਟੀ 'ਚ ਮਾਂ ਬਾਪ ਦਾ ਬੱਚਿਆਂ ਪ੍ਰਤੀ ਪਿਆਰ ਜ਼ਿਆਦਾ ਹੈ, ਅਤੇ ਉਹ ਸਾਰੀ ਜ਼ਿੰਦਗੀ ਮਤਲਬ ਮਰਨ ਤੱਕ ਆਪਣੇ ਬੱਚੇ ਦਾ ਖਿਆਲ ਰੱਖਦੇ ਨੇ, ਜਿਹੜਾ ਕਿ ਗੁੱਡ ਹੈ, ਲੇਕਿਨ ਉਹਦੇ ਨਾਲ ਕੀ ਹੈ, ਉਹ ਆਪਣੇ ਆਪ 'ਤੇ ਫੋਕਸ ਹੀ ਨਹੀਂ ਕਰ ਪਾਉਂਦੇ। ਹੁਣ ਸਾਡੇ ਕਾਫ਼ੀ ਬਜ਼ੁਰਗ ਨੇ ਸੋਸਾਇਟੀ ਜਿਨ੍ਹਾਂ ਦੇ ਬੱਚੇ ਬਾਹਰ ਬੈਠੇ ਨੇ, ਉਹ ਅੱਜ ਵੀ ਬਹੁਤ ਖੁਸ਼ ਨੇ ਮੇਰੇ ਬੱਚੇ ਬਾਹਰ ਨੇ, ਲੇਕਿਨ ਜਦੋਂ ਉਹ ਬਿਮਾਰ ਹੋ ਰਹੇ ਨੇ ਤੇ ਉਹਨਾਂ ਦਾ ਦੇਖਭਾਲ ਕਰਨ ਵਾਸਤੇ ਕੋਈ ਵੀ ਇੱਥੇ ਹੈ ਨਹੀਂ ਹੈਗਾ, ਤੇ ਉਹ ਕੁਝ ਦਿੱਕਤਾਂ ਬਣੀਆਂ ਹੋਈਆਂ ਨੇ ਜਿਹੜੀਆਂ ਕਿ ਸਾਰੇ ਸਪੈਸ਼ਲੀ ਆਪਣੇ ਪੰਜਾਬ ਦੇ ਸਮਾਜ ਸਮਝ ਰਹੇ ਨੇ, ਪਰ ਉਹਦਾ ਅੱਜ ਕੋਈ ਹੱਲ ਨਹੀਂ ਹੈਗਾ। ਇਹਦਾ ਇੱਕ ਹੱਲ ਹੀ ਦੇਖਿਆ ਇਹੀ ਹੈ ਵੀ ਸਾਰੇ ਲੋਕ ਆਪਣਾ ਇੱਕ ਵਟਸਐਪ ਗਰੁੱਪ ਬਣਾ ਕੇ ਇੱਕ ਦੂਜੇ ਨਾਲ ਡਿਸਕਸ਼ਨ ਕਰਦੇ ਨੇ ਜਾਂ ਪਾਰਕ ਦੇ ਅੰਦਰ ਜਾਂਦੇ ਨੇ ਜਾਂ। ਸੋ ਮੇਰੇ ਹਿਸਾਬ ਨਾਲ ਜਿਹੜਾ ਸਭ ਤੋਂ ਇੰਪੋਰਟੈਂਟ ਕੰਪੋਨੈਂਟ ਹੈ ਉਹ ਹੈ ਮੈਂਟਲ ਵੈਲਬੀਂਗ, ਜਿਹੜਾ ਕਿ ਮੇਰੇ ਹਿਸਾਬ ਨਾਲ ਕਾਫ਼ੀ ਮਿਸਿੰਗ ਹੈ, ਕਿਉਂਕਿ ਜੇ ਆਪਾਂ ਹਰ ਵੇਲੇ ਤਣਾਅ 'ਚ ਰਹਿੰਦੇ ਹਾਂ ਮੇਰੇ ਬੱਚੇ ਨਾਲ ਕੀ ਹੋਏਗਾ, ਮੇਰਾ ਕੀ ਹੋਏਗਾ, ਫਿਊਚਰ ਕਿੱਦਾਂ ਹੈ, ਇਹਨੂੰ ਕੌਣ ਦੇਖੇਗਾ, ਮੈਂ ਬਾਹਰ ਕਦੋਂ ਜਾਣਾ, ਮੈਂ ਕਦੋਂ ਇਹ ਕਰਨਾ, ਮੇਰਾ ਹਾਰਟ ਕੌਣ ਦੇਖੇਗਾ, ਇਹ ਤਣਾਅ ਜਿਹੜਾ ਹੈਗਾ ਇਹ ਸਰੀਰ 'ਤੇ ਭਾਰੀ ਪੈਂਦਾ। ਨੰਬਰ 2 ਜਿਹੜਾ ਮੈਨੂੰ ਲੱਗਦਾ ਵੀ ਸਾਡੀ ਡਿਜ਼ੀਜ਼ ਨੇ ਸਾਡੀ ਇੰਡੀਅਨ ਪਾਪੂਲੇਸ਼ਨ 'ਚ ਉਹ 10 ਸਾਲ ਪਹਿਲਾਂ ਹੁੰਦੀਆਂ ਵੈਸਟਰਨ ਪਾਪੂਲੇਸ਼ਨ ਤੋਂ। ਜੇ ਹਾਰਟ ਅਟੈਕ ਹੈ ਅਸੀਂ ਯੰਗਰ ਏਜ ਹਾਰਟ ਅਟੈਕ ਹੁੰਦਾ, ਜੇ ਡਾਇਬਟੀਜ਼ ਹੈ ਸਾਨੂੰ ਯੰਗਰ ਏਜ ਡਾਇਬਟੀਜ਼ ਹੁੰਦੀ ਹੈ, ਜੇ ਹਾਈਪਰਟੈਂਸ਼ਨ ਹੈ ਸਾਨੂੰ ਯੰਗਰ ਏਜ ਹਾਈਪਰਟੈਂਸ਼ਨ ਹੁੰਦੀ ਹੈ, ਅਤੇ ਕੁਦਰਤੀ ਸਾਨੂੰ ਰੱਬ ਨੇ ਕੁਝ ਐਸਾ ਬਣਾਇਆ ਵੀ ਸਾਡੀ ਬਿਮਾਰੀਆਂ ਸਾਨੂੰ ਛੇਤੀ ਫੜਦੀਆਂ ਨੇ। ਹੁਣ ਉਹਦਾ ਕਾਰਨ ਸਾਡਾ ਪਾਸਟ ਹੈ ਵੀ ਸਾਡੇ ਜਿਹੜੇ ਪੂਰਵਜ ਸੀ ਉਹ ਥੋੜ੍ਹੇ ਗਰੀਬ ਸੀ ਜਾਂ ਮਦਰਸ ਨੇ ਉਨਾ ਵਧੀਆ ਨਹੀਂ ਖਾਧਾ ਜਦੋਂ ਅਸੀਂ ਪੇਟ ਸੀ ਜਾਂ ਸਾਡੇ ਬਜ਼ੁਰਗ ਜਦੋਂ ਪੇਟ ਸੀ, ਇਹ ਅੱਜ ਤੱਕ ਰਿਸਰਚ ਦਾ ਵਿਸ਼ਾ ਹੈਗਾ। ਲੇਕਿਨ ਜਦੋਂ ਇਹ ਡਿਜ਼ੀਜ਼ ਪਹਿਲਾਂ ਆ ਜਾਂਦੀ ਹੈ ਤੇ ਇਸ ਕਰਕੇ ਚਿੰਤਾ ਵੀ ਵੱਧ ਜਾਂਦੀ ਹੈ ਤੇ ਸਰੀਰ ਦੀ ਤਾਕਤ ਵੀ ਘਟਦੀ ਹੈ। ਬਟ ਇਹਨਾਂ ਸਭ ਨੂੰ ਦੇਖਦੇ ਹੋਏ ਵੀ ਜਿਹੜਾ ਮੈਨੂੰ ਲੱਗਦਾ ਵੀ ਸਭ ਤੋਂ ਇੰਪੋਰਟੈਂਟ ਹੈ ਉਹ ਹੈ ਮੈਂਟਲ ਸਟ੍ਰੈਸ ਲੈਵਲ। ਜੇ ਇਹ ਨਾ ਘਟਾਇਆ ਗਿਆ ਤੇ ਸੋਸਾਇਟੀ ਦੇ ਓਲਡ ਏਜ ਸਫ਼ਰ ਕਰਦੀ ਰਹੇਗੀ, ਤੇ ਉਹਨੂੰ ਸਫਰਿੰਗ ਤੋਂ ਬਚਾਉਣ ਦਾ ਇੱਕੋ ਤਰੀਕਾ ਇੱਕ ਸੈਟ ਆਫ ਸਿਕਿਉਰਿਟੀ ਵੀ, ਹਾਂ ਜੇ ਸਾਨੂੰ ਕੋਈ ਦਿੱਕਤ ਹੋਵੇ ਤੇ ਸਾਨੂੰ ਕੋਈ ਦੇਖਣ ਵਾਲਾ ਹੈਗਾ, ਤੇ ਦੂਜਾ ਵੀ ਸਾਡੇ ਬੱਚਿਆਂ ਦੀ ਟੇਕ ਕੇਅਰ ਕੀਤੀ ਜਾ ਰਹੀ ਹੈ ਤੇ ਸਾਨੂੰ ਉਹਨਾਂ ਦੀ ਚਿੰਤਾ ਕਰਨ ਦੀ ਲੋੜ।
ਬਿਲਕੁਲ ਜੀ, ਔਰ ਇਹ ਚੀਜ਼ਾਂ ਫੋਰਨ ਦੇ ਵਿੱਚ ਉੱਥੇ ਕਲਚਰ ਹੈ ਉੱਥੇ ਤਾਂ ਹੋ ਹੀ ਜਾਂਦਾ ਹੈ, ਬਟ ਯੈਸ ਅਫਕੋਰਸ ਸਾਡੇ ਕਲਚਰ ਦੀਆਂ ਸਾਡੇ ਇੰਡੀਅਨ ਸੋਸਾਇਟੀ ਦੀਆਂ ਵੀ ਬਹੁਤ ਸਾਰੀਆਂ ਪ੍ਰੋਬਲਮਸ ਹਨ, ਲੇਕਿਨ ਇੱਥੇ ਮੈਨੂੰ ਇੱਕ ਮੂਵੀ ਯਾਦ ਆਈ ਹੈ ਜਿਹੜੀ ਮੈਂ ਰੀਸੈਂਟਲੀ ਦੇਖੀ ਸੀ, ਇਟਸ ਚਿੰਟੂ ਜੀ ਯਾਨੀ ਕਿ ਰਿਸ਼ੀ ਕਪੂਰ ਲਾਸਟ ਮੂਵੀ ਸ਼ਰਮਾ ਜੀ ਨਮਕੀਨ, ਐਂਡ ਉਹਦੇ ਵਿੱਚ ਬਕਾਇਦਾ ਇਹ ਚੀਜ਼ ਦੱਸੀ ਗਈ ਸੀ ਕਿ ਆਫਟਰ ਰਿਟਾਇਰਮੈਂਟ ਜੇ ਤੁਸੀਂ ਯੂਜ਼ਲੈਸ ਹੋ ਜਾਂਦੇ ਹੋ, ਬੰਦਾ ਬਹਿਣਾ ਨਹੀਂ ਚਾਹੁੰਦਾ, ਐਂਡ ਉਹ ਇਹੋ ਜਿਹਾ ਕੰਮ ਕਰਦਾ ਹੈ ਆਪਣੇ ਆਪ ਨੂੰ ਬੂਸਟ ਕਰਨ ਦੇ ਲਈ ਕਿ ਉਹ ਆਪਣੇ ਲਈ ਆਪਣੀ ਸੋਸਾਇਟੀ ਦੇ ਲਈ ਆਪਣੇ ਘਰ ਵਾਸਤੇ ਘਰ ਵਾਲੇ ਜਿਹੜੇ ਨੇ ਉਹਨਾਂ ਦੇ ਵਾਸਤੇ ਵੀ ਇੱਕ ਬਹੁਤ ਹੀ ਜ਼ਿਆਦਾ ਪ੍ਰੋਡਕਟਿਵ ਕੰਮ ਕਰ ਲੈਂਦਾ। ਸੋ ਐਟ ਦ ਐਂਡ ਆਫ ਦ ਡੇ ਤੁਹਾਡੀ ਲਾਈਫ ਦੇ ਡਿਫਰੈਂਟ ਡਿਫਰੈਂਟ ਫੇਜ਼ ਨੇ, ਤੁਸੀਂ ਬੱਚੇ ਵੀ ਹੋ, ਤੁਸੀਂ ਵੱਡੇ ਵੀ ਹੋਣਾ, ਜਵਾਨ ਵੀ ਹੋਣਾ, ਉਸ ਤੋਂ ਬਾਅਦ ਤੁਸੀਂ ਬੁਢਾਪੇ ਵੱਲ ਵੀ ਜਾਣਾ। ਸੋ ਇਹਦੇ ਵਿੱਚ ਜਵਾਨੀ ਦੇ ਵਿੱਚ ਅਸੀਂ ਆਪਣੀ ਕੇਅਰ ਕਰਨਾ ਬਿਲਕੁਲ ਹੀ ਭੁੱਲ ਜਾਂਦੇ ਹਾਂ, ਜੋ ਕਿ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਨਾ ਅਸੀਂ ਟਾਈਮ ਨਾਲ ਸੋਨੇ ਹਾਂ, ਨਾ ਅਸੀਂ ਖਾਂਦੇ ਪੀਂਦੇ ਹਾਂ, ਆਪਣੀ ਕਿਸੇ ਵੀ ਚੀਜ਼ ਦਾ ਅਸੀਂ ਖਿਆਲ ਨਹੀਂ ਰੱਖ ਪਾਉਂਦੇ, ਉਹਦੀ ਵਜ੍ਹਾ ਦੇ ਨਾਲ ਸਾਨੂੰ ਬਾਅਦ ਵਿੱਚ ਕੰਪਲੀਕੇਸ਼ਨ ਆਉਂਦੀਆਂ ਨੇ, ਪ੍ਰੋਬਲਮਸ ਆਉਂਦੀਆਂ ਨੇ। ਸੋ ਬਾਅਦ ਵਿੱਚ ਪ੍ਰੋਬਲਮਸ ਨਾ ਆਉਣ, ਇਸ ਲਈ ਹੁਣੇ ਤੋਂ ਹੀ ਆਪਣੇ ਆਪ ਨੂੰ ਹੈਲਦੀ ਰੱਖਣਾ ਸ਼ੁਰੂ ਕਰ ਦਿਓ, ਵਧੀਆ ਤਰੀਕੇ ਦੀ ਡਾਇਟ ਲੈਣਾ ਸ਼ੁਰੂ ਕਰ ਦਿਓ, ਐਂਡ ਜੋ ਜੋ ਡਾਕਟਰ ਸਾਹਿਬ ਨੇ ਕਿਹਾ ਅਫਕੋਰਸ ਬਹੁਤ ਸਾਰੀਆਂ ਪ੍ਰੋਬਲਮਸ ਤੁਹਾਨੂੰ ਵੀ ਹੋਣੀਆਂ, ਉਹਨਾਂ ਪ੍ਰੋਬਲਮਸ ਤੋਂ ਛੁਟਕਾਰਾ ਪਾਉਣਾ, ਅਤੇ ਇੱਕੋ ਇੱਕ ਤਰੀਕਾ ਇਹ ਹੈ ਕਿ ਡਾਕਟਰ ਸਾਹਿਬ ਦੀਆਂ ਗੱਲਾਂ 'ਤੇ ਪੂਰਾ ਪੂਰਾ ਧਿਆਨ ਦਿਓ। ਥੈਂਕ ਯੂ ਸੋ ਮੱਚ ਡਾਕਟਰ ਸੋਨੀਆ, ਥੈਂਕ ਯੂ ਸੋ ਮੱਚ ਡਾਕਟਰ ਚੇਤਨ ਮਿੱਤਲ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਵਕਤ ਦਿੱਤਾ, ਔਰ ਸਾਡੇ ਜਿੰਨੇ ਵੀ ਲਿਸਨਰਸ ਨੇ ਉਹਨਾਂ ਦੇ ਲਈ ਇਹ ਵਾਕਈ ਹੀ ਰਾਮਬਾਣ ਇਲਾਜ ਤੁਸੀਂ ਦੱਸਿਆ, ਉਹਨਾਂ ਨੂੰ ਦੱਸਿਆ ਕਿ ਕਿਵੇਂ ਉਹ ਆਪਣੀ ਹੈਡ ਟੂ ਟੋ ਵਰਲਡ ਹੈਲਥ ਡੇ ਹੀ ਨਹੀਂ ਬਲਕਿ ਹਰ ਰੋਜ਼ ਵਰਲਡ ਹੈਲਥ ਡੇ ਹੈ, ਕਿਉਂਕਿ ਸਿਹਤ ਹੈ ਤੇ ਸਭ ਕੁਝ ਹੈ ਜੀ। ਥੈਂਕ ਯੂ ਜੀ, ਥੈਂਕ ਯੂ ਸੋ ਮੱਚ, ਥੈਂਕ ਯੂ ਰੀਮਾ ਜੀ, ਥੈਂਕ ਯੂ ਸੋ ਮੱਚ ਜੀ, ਸ਼ੁਕਰੀਆ, ਸੋ ਥੈਂਕ ਯੂ ਸੋ ਮੱਚ ਜੀ। ਸੋ ਇਹ ਸਨ ਡਾਕਟਰ ਚੇਤਨ ਮਿੱਤਲ ਐਂਡ ਡਾਕਟਰ ਸੋਨੀਆ ਗੁਪਤਾ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਅੱਜ ਕੀਤੀ ਹੈ, ਐਂਡ ਯੈਸ ਅਫਕੋਰਸ ਸਿਹਤ ਤੋਂ ਉੱਪਰ ਕੁਝ ਵੀ ਨਹੀਂ, ਸਿਹਤ ਤੋਂ ਉੱਪਰ ਕੋਈ ਵੀ ਨਹੀਂ ਤੁਹਾਡਾ, ਕਹਿੰਦੇ ਇਸ ਤੋਂ ਵੱਡੀ ਹੈਲਥ ਜਿਹੜੀ ਹੈ, ਇਸ ਤੋਂ ਵੱਡੀ ਤੁਹਾਡੇ ਲਈ ਨਿਯਮਤ ਕੋਈ ਨਹੀਂ ਹੋ ਸਕਦੀ, ਇਸ ਤੋਂ ਜ਼ਿਆਦਾ ਤੁਹਾਡੇ ਲਈ ਕੋਈ ਵੀ ਕੰਮ ਨਹੀਂ ਆ ਸਕਦਾ। ਤੁਹਾਡਾ ਪੈਸਾ ਕਮਾਇਆ ਜਾ ਸਕਦਾ, ਵਾਪਸ ਆ ਸਕਦਾ, ਲੇਕਿਨ ਸਿਹਤ ਗਈ ਹੋਈ ਬਿਲਕੁਲ ਵੀ ਕੰਮ ਨਹੀਂ ਆਉਂਦੀ। ਔਰ ਇਹ ਗੱਲ ਮੈਂ ਨਹੀਂ ਕਹਿੰਦੀ, ਇਹ ਕਹਿੰਦੇ ਨੇ, ਸੁਣ ਲਓ।